जस्टिव देख रहे हो तुसीं, मैं केपी सिंह टू द पॉइंट विच तुहाडा सब दा स्वागत करदा। बेअदबी दे मुद्दे ते पंजाब दी सियासत विच नवां कमसान रोज़ साडे सामने आ रहा। कोई इस नूं ड्रामा दसदा, कोई कहिंदा कि पंजाब दा कैप्टन बदलना। बहुत सारे सवाल है, इस सब दे विचाले खबरें आउंदी है। सुखजिंदर सिंह रंधावा कैबिनेट मंत्री, पंजाब कांग्रेस दे सूबाई प्रधान सुनील जाखड़ अस्तीफे दिंदे आ। इस वक्त खबरें आउंदी है, कैप्टन अमरिंदर सिंह कहिंदे आ नवजोत सिंह सिद्धू नूं जिहड़ा कुछ करना सीधे तौर ते करो, आज इलैक्शन लड़ लो, जिहड़ी पार्टी जाणा दस दो। तो ये सारे सवाल खड़े होंगे है, पर इस सब के विचाले बेअदबी का मुद्दा कितने पासे तन रह जाएगा। बेअदबी के मुद्दे से सिर्फ कैप्टन बदलने वाला सवाल तो नहीं खड़ा हो जाएगा, सियासत इस तरह नहीं फोकस हो जाएगी। बहुत सारे सवाल है, सारे सवालों का नितारा होगा, पर इन सवालों के विचाले पंथक धिर जी इकट्ठी हो रही, उन्होंने सियासी धिर जो छोटिया सियासी धिर पर आपके आप को वड्डियां कहिंदियां, वह सियासी धिर भी उन्होंने जुड़ रही हैं। यह पंथक तो सियासी गठजोड़ तो नहीं बन रहा, यह सारे सवाल है। कैप्टन वर्सस सिद्धू तो नहीं बन रहा, पर इस सब के विचाले बेअदबी का मुद्दा कितने है, सवाल यही है। तो वापस जो असी आवांगे तो सवाल यही होगा, बेअदबी के मुद्दे से कमसान है कैप्टन अगे केड़ा चैलेंज। ये सारे मुद्दे पर बड़िया बयानबाजी हो रही हैं, बयानबाजियां भी सुन लिए तो उस तो बाद डिबेट अगे बतावे। क्यों एस आई टी बन रही है बार बार, दोषी जे पकड़े जाते ने असी कार्रवाई नहीं करते, दोषियों बारे रिपोर्ट आती है असी दसना नहीं चाहते। पुलिस अफसर तो लैके पॉलिटिशियन सब इतने राजनीतिक रोटियां सेक रहे, राजनीतिक रोटियां नहीं। श्री गुरु ग्रंथ साहिब साढ़े भगवान है, उन्होंने बेअदबी का अर्थ है भगवान की बेअदबी, ईश निंदा जिन्हां लोगों ने की उन्होंने कड़ी सजा होनी चाहिए है कतल के केस। देखो कोई नाराजगी नहीं इस तरह की, बड़े अच्छे माहौल दे विच मीटिंग हुई है और मुख्यमंत्री जी ने सारिया गल्लां बड़े ठरमे दे नाल सुनिया ने और उन्होंने सानू यकीन दवाया कि बहुत जल्दी इहदे ते कोई ना कोई सरकार भी फैसला लेगी। और ये जिहड़े उह लोक ने जिन्हां ने इहो जिहियां घिनौणियां हरकतां कीतियां ने और जिन्हां ने यह हुक्म दिते ने जिहड़ियां शांतमई संगतां दे उत्ते गोली चलाई गई आ उन्हां ते कार्रवाई जिहड़ी आ उह कानूनन तौर ते जरूर होगी। सिट उस तों उत्ते फिर सिट, ते जिहड़ा कोई अफसर तोमर विजय प्रताप वर्गा हौसला करदा दोषियां नूं नत्थ पाउण दी वल कदम पुट्टण दी कोशिश करदा उहनां नूं बेआबरू करन दी कोशिश कीती जांदी है, उहदे किरदार नूं शक्की करन दी कोशिश कीती जांदी है। इह सारे गुनाहां दी जिहड़ी लिखत हुई है इहदा कैप्टन अमरिंदर सिंह दी सरकार वल्लों ही कीता गया सारा कुछ। सो कैप्टन अमरिंदर सिंह दोहरी बेअदबी दे दोषी ने और मंग करते हैं कि जथेदार साहब इन्हों पंथ चो छेकणगे ताकि अगे तो कोई इस तरह का घिनौना कारनामा करके गुरु की बेअदबी ते पंजाब दे दर्द ते राजनीति ना कोई करेगा। वेरी वेरी डीपली अपसेट बाय दिस एरोनियस जजमेंट और असीं चाहुंदे आ कि दोषी अगर मैं पुछना चाहुंदा कि अगर ये दोषी नहीं गए अज इन्हां दे भी नाम लै रहे ने कोई पुलिस वाले SSP DGP फलाना पोलिटिकल सुखबीर बादल फलाना तो फिर दोषी कौन है। 6 साल बाद कोर्ट ने जिहड़ा अन्याय किया या तो सानू दसदा कि आह दोषी नहीं गए असल दोषी है। जे तुसीं ट्रायल कोर्ट का रोल अधिकार अख्तियार करना सी फिर सानू दसो कि दोषी कौन सीगे, इसलिए ये गल बहुत माड़ी हुई है। वड़ा सवाल इस डिबेट में असीं पुछांगे, पंजाब विच बेअदबी का मुद्दा फोकस होने नाल इंसाफ मिलेगा जां नवां कैप्टन, बहुत महत्वपूर्ण सवाल है। इस सवाल पर बहस होगी, पैनल साडा मौजूद है, उन्हें तारुफ करा रहे हैं तो उस तो बाद डिबेट शुरू करते हैं। मलविंदर सिंह माली, माली साहब का बड़ा लंबा तजर्बा, माली साहब अखबारों भी जुड़े रहे हैं तो सियासी धिरों भी जुड़े रहे हैं तो उन्होंने सब कुछ पता है सियासी धिर बाहरों की होंगे अंदरों की होंगे, पोलीटिकल कमेंटेटर ने। मलविंदर सिंह माली तुहाडा बहुत स्वागत है सर। प्रितपाल सिंह बलियावाल ये कांग्रेस से बुला रहे हैं, ही बड़ा औखा विषय है पर हो सकता सौखा भी हो। बलियावाल जी तुहाडा बहुत स्वागत है सर। अर्शदीप सिंह कलेर श्रोमणी अकाली दल बुला रहे हैं तो बेअदबी मुद्दे पर इन्हों वार वार घेरिया जा रहा पर हूँ इन्हों लगता कि बेअदबी मुद्दे पर फोकस हटता पाया, अकाली दल तो ही फोकस हटता पाया, सारा फोकस कांग्रेस से आ रहा। कलेर साहब तुहाडा बहुत स्वागत है। दिनेश चड्ढा आम आदमी पार्टी के सीनियर आगू ने, दिनेश चड्ढा साहब अक्सर गल करते हैं कि सियासत बदलनी है पर बदलती हुई सियासत के विचाले की कुछ हो रहा है आम आदमी पार्टी को समझने की कोशिश करा। दिनेश चड्ढा जी तुहाडा बहुत स्वागत है सर। सब तो पहला सवाल प्रितपाल सिंह बलीवाल जी तुहानू करना, बलीवाल जी कुंवर विजय प्रताप की SIT खारिज होंदी है, नवजोत सिंह सिद्धू लगातार अटैक करते पे है, इन्हां सारे मुद्दों तो फोकस हटाने के लिए तुसीं एक नवा मुद्दा अगे रखता, अस्तीफे कराते, कैप्टन अमरिंदर सिंह तो चैलेंज कराता। बलीवाल जी इस नूं ड्रामा समझा जाए जां इस नूं संजीदगी समझी जाए जां इस नूं जिम्मेवारी भरिया वतीरा समझा जाए, ये तिने सवाल है सर। जनता की सत्थ विचों आया तुहाडे अगे रखते हैं,
ਬਲੇਵਾਲ ਜੀ ਦੇਖੋ ਕੇਪੀ ਜੀ ਗੱਲ ਇਹ ਆ ਕਿ ਜਿਸ ਦਿਨ ਦਾ ਇਹ ਇਸ਼ੂ ਹਾਈ ਕੋਰਟ ਦੀ ਟਿੱਪਣੀ ਤੋਂ ਸ਼ੁਰੂ ਹੋਇਆ ਮੈਂ ਉਸ ਦਿਨ ਤੋਂ ਵੱਖ ਵੱਖ ਕਹਿੰਦਾ ਆ ਰਿਹਾ ਕਿ ਕਾਂਗਰਸ ਪਾਰਟੀ ਦਾ ਹਰ ਇੱਕ ਵਰਕਰ ਤੇ ਹਰ ਇੱਕ ਲੀਡਰ ਇਸ ਚੀਜ਼ ਤੇ ਸਰੀਦਾ ਕਿਉਂਕਿ ਅਸੀਂ 2017 ਦੇ ਵਿੱਚ ਤੇ ਉਹ ਤੋਂ ਪਹਿਲਾਂ ਇਹ ਗੱਲਾਂ ਕਰਕੇ ਆਏ ਸੀ ਜਿਹੜੇ ਬੀਐਸਪੀ ਦੇ ਦੋਸ਼ੀ ਨੇ ਜਿਹੜੇ ਕੋਟਕਪੁਰਾ ਗੋਲੀਕਾਂਡ ਦੇ ਦੋਸ਼ੀ ਨੇ ਜਾਂ ਬਹਿਬਲ ਕਲਾਂ ਤੇ ਬਾਕੀ ਜਗ੍ਹਾ ਦੇ ਦੋਸ਼ੀ ਨੇ ਉਹਨਾਂ ਨੂੰ ਸਜਾਵਾਂ ਦੇਣੀਆਂ ਸਾਡਾ ਮੁੱਢਲਾ ਫਰਜ਼ ਹੈ ਇੱਕ ਸਿੱਖ ਹੋਣ ਦੇ ਨਾਤੇ ਵੀ ਤੇ ਇੱਕ ਪਾਰਟੀ ਦੇ ਸਾਰੇ ਵਰਕਰਾਂ ਠੀਕ ਹੈ ਬਲੇਵਾਲ ਜੀ ਤੁਸੀਂ ਇਹ ਗੱਲ ਕਹੀਏ ਬਲੇਵਾਲ ਜੀ ਤੁਸੀਂ ਇਹ ਡਿਬੇਟ ਦੇ ਸ਼ੁਰੂ ਵਿੱਚ ਹੀ ਕਿਹਾ ਕਿ ਅਸੀਂ ਸੰਜੀਦਾ ਸਰ ਸੰਜੀਦਾ ਕੌਣ ਹੈ ਨਵਜੋਤ ਸਿੰਘ ਸਿੱਧੂ ਕੈਪਟਨ ਅਮਰਿੰਦਰ ਸਿੰਘ ਸੁਜਿੰਦਰ ਸਿੰਘ ਰੰਧਾਵਾ ਸੁਨੀਲ ਜਾਖੜ ਸੰਜੀਦਾ ਕੌਣ ਹੈ ਸਰ ਦੇਖੋ ਸਾਡੇ ਲੈਵਲ ਤੇ ਸੰਜੀਦਾ ਨੇ ਇਸੇ ਕਰਕੇ ਗੱਲ ਰੱਖ ਰਹੇ ਨੇ ਕੱਲ ਮੈਨੂੰ ਇੱਕ ਗੱਲ ਦੱਸੋ ਕੇਪੀ ਜੀ ਇਸ ਵੇਲੇ ਸਰਕਾਰ ਪੰਜਾਬ ਕਾਂਗਰਸ ਦੀ ਹੈ ਪੰਜਾਬ ਕਾਂਗਰਸ ਦਾ ਪ੍ਰਧਾਨ ਇੱਕ ਮੰਤਰੀ ਤੇ ਬਾਕੀ ਮੰਤਰੀ ਵੀ ਅਗਰ ਆਪਦੇ ਮੁੱਖ ਮੰਤਰੀ ਕੋਲ ਕੋਈ ਗਲਤ ਫੈਸਲੇ ਗਲਤ ਜੇ ਕੋਈ ਜੱਜਮੈਂਟ ਆਈ ਆ ਜਾਂ ਕਿਸੇ ਸਾਡੇ ਅਧਿਕਾਰੀਆਂ ਦਾ ਕਸੂਰਵਾਰ ਹੈਗੇ ਨੇ ਉਹਨਾਂ ਦੇ ਖਿਲਾਫ ਗੱਲ ਰੱਖੀ ਹੈ ਤਾਂ ਓਪਨ ਜਨਤਕ ਵੀ ਹੋਈ ਆ ਤੇ ਅੱਜ ਮੁੱਖ ਮੰਤਰੀ ਨੇ ਵੀ ਬੇਬਾਕੀ ਦੇ ਤੌਰ ਤੇ ਕਿਹਾ ਹਾਂਜੀ ਇਹ ਗੱਲ ਹੋਈ ਹੈ ਤੇ ਮੈਂ ਵੀ ਕਿਹਾ ਤੁਸੀਂ ਜਾ ਕੇ ਦੂਜਿਆਂ ਨੂੰ ਘੇਰੋ ਆਪਦੀ ਸਰਕਾਰ ਨੂੰ ਨਹੀਂ ਘੇਰਨਾ ਚਾਹੀਦਾ ਤੇ ਅਸੀਂ ਇਸੇ ਕਰਕੇ ਬੜੇ ਸੰਜੀਦਾ ਇਸ ਮਸਲੇ ਤੇ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਨਵੀਂ SIT ਵੀ ਬਣੂਗੀ ਤੇ ਜਿਹੜੇ ਬੇਅਦਬੀ ਦੇ ਦੋਸ਼ੀ ਨੇ ਤੇ ਗੋਲੀਕਾਂਡ ਦੇ ਦੋਸ਼ੀ ਨੇ ਉਹਨਾਂ ਨੂੰ ਸਖ਼ਤ ਤੋਂ ਸਖ਼ਤ ਸਜ਼ਾਵਾਂ ਦੇ ਕੇ ਅੰਦਰ ਕਰਾਂਗੇ ਸਾਡੀ ਪਾਰਟੀ 'ਚ ਇਹ ਸਿਸਟਮ ਨਹੀਂ ਕਿ ਢੀਂਡਸਾ ਸਾਹਿਬ ਜਦੋਂ ਸਰਕਾਰ ਚਲੀ ਜਾਵੇ ਉਦੋਂ ਆ ਕੇ ਬੋਲਣ ਸਾਡੀ ਪਾਰਟੀ 'ਚ ਇਹ ਸਿਸਟਮ ਨਹੀਂ ਬ੍ਰਹਮਪੁਰਾ ਸਾਹਿਬ ਜਦੋਂ ਨਿਕਲ ਜਾਣ ਉਦੋਂ ਬੋਲਣ ਸਾਡੀ ਪਾਰਟੀ 'ਚ ਇਹ ਸਿਸਟਮ ਨਹੀਂ ਕਿ ਸੁਖਪਾਲ ਕਹਿਰਾ ਜਦੋਂ ਨਿਕਲ ਜੇ ਉਦੋਂ ਬੋਲਣ ਸਾਡੀ ਵਿਦਨ ਦਾ ਪਾਰਟੀ ਇਹ ਗੱਲ ਹੋਈ ਆ ਜੇ ਕੁਝ ਖਾਮੀਆਂ ਨੇ ਉਹਨੂੰ ਦਰੁਸਤ ਕਰਨਾ ਵੀ ਸਾਡੀ ਪਾਰਟੀ ਦਾ ਫਰਜ਼ ਹੈ ਸਾਡੀ ਸਰਕਾਰ ਬਲੇਵਾਲ ਜੀ ਤੁਹਾਡੀ ਪਾਰਟੀ 'ਚ ਕਿਤੇ ਸਿਸਟਮ ਦਾ ਜਿਹੜਾ ਬੋਲਦਾ ਉਹਨੂੰ ਕੱਢ ਦਿਓ ਮੇਰੀ ਇੱਕ ਬੇਨਤੀ ਹੈ ਕਿ ਜੇ ਹੁਣ ਸੁਨੀਲ ਜਾਖੜ ਉਹਨਾਂ ਨੇ ਕੱਲ ਅਸਤੀਫੇ ਦੀ ਜਿਹੜੀ ਗੱਲ ਬਾਰ ਬਾਰ ਆਈ ਹੈ ਤੇ ਮੁੱਖ ਮੰਤਰੀ ਸਾਹਿਬ ਨੇ ਮੰਨ ਵੀ ਲੈ ਕੇ ਅਸਤੀਫਾ ਦਿੱਤਾ ਗਿਆ ਸੀ ਜਾਖੜ ਸਾਹਿਬ ਵੱਲੋਂ ਤੇ ਆਪਣੇ ਰੰਧਾਵਾ ਜੀ ਵੱਲੋਂ ਉਹਨਾਂ ਨੇ ਕੈਂਸਲ ਕਰਤਾ ਤੇ ਕੋਈ ਬਾਹਰ ਬਾਹਰ ਦੀ ਗੱਲ ਨਹੀਂ ਇਹ ਇੰਟਰਨਲ ਡੈਮੋਕ੍ਰੇਸੀ ਆ ਬਾਹਰ ਨਿਕਲੀ ਗੱਲ ਤੇ ਮੈਂ ਨਵਜੋਤ ਸਿੰਘ ਸਿੱਧੂ ਦਾ ਸਵਾਲ ਕਰ ਰਿਹਾ ਬਲੇਵਾਲ ਜੀ ਨਵਜੋਤ ਸਿੰਘ ਸਿੱਧੂ ਦਾ ਸਵਾਲ ਕਰ ਰਿਹਾ ਨਵਜੋਤ ਸਿੰਘ ਸਿੱਧੂ ਲਗਾਤਾਰ ਬੋਲਦੇ ਪਏ ਤੇ ਉਹਨਾਂ ਨੂੰ ਕਹਿਤਾ ਵੀ ਭਾਈ ਚੈਲੰਜ ਹੈ ਤੁਹਾਨੂੰ ਆ ਜਾਓ ਲੜ ਲਓ ਇਹਦਾ ਮਤਲਬ ਕੀ ਹੈ ਸਰ ਬਲੇਵਾਲ ਜੀ ਦੇਖੋ ਗੱਲ ਦੱਸਾਂ ਕੀ ਹੈ ਨਵਜੋਤ ਸਿੰਘ ਸਿੱਧੂ ਤੇ ਕੈਪਟਨ ਅਮਰਿੰਦਰ ਸਿੰਘ ਵੱਡੇ ਲੀਡਰ ਨੇ ਸਾਡੇ ਜੇ ਕੈਪਟਨ ਅਮਰਿੰਦਰ ਸਿੰਘ ਨੇ ਅੱਜ ਇਹ ਗੱਲ ਆਖੀ ਹੈ ਕਿਉਂਕਿ ਬਾਰ ਬਾਰ ਗੱਲਾਂ ਉੱਠਦੀਆਂ ਸੀ ਜਿਹੜੀ ਗੱਲ ਵਿਡਨ ਦਾ ਪਾਰਟੀ ਉੱਠਣੀ ਚਾਹੀਦੀ ਹੈ ਉਹ ਅਗਰ ਸੋਸ਼ਲ ਮੀਡੀਆ ਜਾਂ ਦੂਜੇ ਮੀਡੀਆ ਪਲੇਟਫਾਰਮ ਤੇ ਉੱਠੂਗੀ ਤਾਂ ਕਿਤੇ ਨਾ ਕਿਤੇ ਡਿਸਿਪਲਨਰੀ ਐਕਸ਼ਨ ਤੇ ਡਿਸਿਪਲਨਰੀ ਸਿਖਾਉਣ ਦੀ ਗੱਲ ਕਹੀ ਗਈ ਹੈ ਕੈਪਟਨ ਅਮਰਿੰਦਰ ਸਿੰਘ ਨੇ ਤਾਂ ਫਿਰ ਉਹ ਇਹਦੇ ਚ ਮੇਰੇ ਹਿਸਾਬ ਨਾਲ ਕੋਈ ਗਲਤ ਗੱਲ ਵੀ ਨਹੀਂ ਆਖੀ ਗਈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਹਾਈ ਕਮਾਂਡ ਆ ਜਿਹੜੀ ਉਹ ਉਸ ਨੂੰ ਦਰੁਸਤ ਕਰ ਦੂਗੀ ਠੀਕ ਹੈ ਦਿਨੇ ਚੱਡਾ ਕਾਂਗਰਸ ਨੇ ਇਨਸਾਫ਼ ਦੇਣਾ ਸੀਗਾ ਪੰਜਾਬ ਨੂੰ ਕੌਮ ਨੂੰ ਵਾਅਦਾ ਵੀ ਕੀਤਾ ਸੀਗਾ ਅਤੇ ਇਸ ਸਾਰੇ ਵਾਅਦੇ ਵਿਚਾਲੇ ਤੁਸੀਂ ਤਾਂ ਇਹ ਨਵਾਂ ਮੁੱਦਾ ਛੇੜਤਾ ਕਿ ਕੈਪਟਨ ਸਾਹਿਬ ਨੂੰ ਪੰਚ 'ਚੋਂ ਛੇਕ ਦਿਓ ਗੱਲ ਇਹ ਹੈ ਕਿ ਕਾਂਗਰਸ ਪਾਰਟੀ ਦੇ ਬੁਲਾਰਾ ਸਾਹਿਬ ਬੜਾ ਸਿਸਟਮ ਦੱਸ ਰਹੇ ਸੀ ਕਿ ਸਾਡੀ ਪਾਰਟੀ ਦਾ ਇਹ ਸਿਸਟਮ ਹੈ ਉਹ ਸਿਸਟਮ ਹੈ ਮੈਂ ਪੁੱਛਣਾ ਚਾਹੁੰਦਾ ਕਿ ਇਹ ਤੁਹਾਡੀ ਪਾਰਟੀ ਦਾ ਕਿਹੋ ਜਿਹਾ ਸਿਸਟਮ ਹੈ ਕਿ ਬਿਲਕੁਲ ਤੁਹਾਡੀ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਤੁਹਾਡੀ ਸਰਕਾਰ ਦੀਆਂ ਨਾਕਾਮੀਆਂ ਦੇ ਨਾਲ ਓਨੇਬਲ ਹਾਈ ਕੋਰਟ ਦੇ ਵਿੱਚ ਜੋ ਫੈਸਲਾ ਆਇਆ ਉਹ ਦਿਖ ਰਿਹਾ ਕਿ ਤੁਹਾਡੀਆਂ ਸਰਕਾਰ ਦੀਆਂ ਨਾਕਾਮੀਆਂ ਦੇ ਨਾਲ ਆਇਆ ਇਹ ਉਹ ਜੱਜਮੈਂਟ ਬੋਲ ਰਹੀ ਆ ਤੇ ਤੁਸੀਂ ਆਪਣੀ ਪਾਰਟੀ ਦਾ ਸਿਸਟਮ ਲੋਕਾਂ ਨੂੰ ਦੱਸ ਰਹੇ ਹੋ ਅੱਜ ਲੋੜ ਤਾਂ ਇਹ ਸੀਗੀ ਕਿ ਜੇ ਨਵਜੋਤ ਸਿੱਧੂ ਚਾਹੇ ਤੁਹਾਡੀ ਪਾਰਟੀ ਦਾ ਹਿੱਸਾ ਨੇ ਤੁਹਾਡੇ ਕੈਬਨਿਟ ਮੰਤਰੀ ਵੀ ਰਹੇ ਨੇ ਜੇ ਉਹ ਸਵਾਲ ਖੜੇ ਕਰ ਰਹੇ ਸੀਗੇ ਜੇ ਜਾਖੜ ਸਾਹਿਬ ਰੰਧਾਵਾ ਸਾਹਿਬ ਸਵਾਲ ਖੜੇ ਕਰ ਰਹੇ ਸੀਗੇ ਤਾਂ ਲੋੜ ਤਾਂ ਇਹ ਸੀ ਕਿ ਕੈਪਟਨ ਸਾਹਿਬ ਅੱਜ ਚੈਲੰਜ ਕਰਦੇ ਕਿ ਮੈਂ ਹਫ਼ਤੇ 'ਚ ਦੋ ਹਫ਼ਤੇ 'ਚ ਮਹੀਨੇ 'ਚ ਦੋ ਮਹੀਨੇ 'ਚ ਜਾਂ ਕਿੰਨੇ ਵੀ ਸਮੇਂ ਦੇ ਵਿੱਚ ਕਿ ਮੈਂ ਚੈਲੰਜ ਕਰਦਾ ਕਿ ਮੈਂ ਦੋਸ਼ੀਆਂ ਦੇ ਵਿਰੁੱਧ ਕਾਰਵਾਈ ਕਰਕੇ ਦਊਂਗਾ ਪਰ ਅੱਜ ਉਸ ਪਾਸੇ ਵੱਲ ਵਧਣ ਦੀ ਬਜਾਏ ਅੱਜ ਉਹ ਨਵਜੋਤ ਸਿੱਧੂ ਨੂੰ ਚੈਲੰਜ ਕਰਕੇ ਸਾਰਾ ਜਿਹੜਾ ਮੁੱਦਾ ਹੋਰ ਪਾਸੇ ਲੈ ਕੇ ਜਾਣਾ ਚਾਹੁੰਦੇ ਆ ਅੱਜ ਕਿੱਥੇ ਗਿਆ ਉਹ ਮੁੱਦਾ ਜਿਹਨੂੰ ਲੈ ਕੇ ਵੋਟਾਂ ਲੈ ਕੇ ਸੱਤਾ ਦੇ ਵਿੱਚ ਆਏ ਸੀਗੇ ਅੱਜ ਉਸ ਚੀਜ਼ ਤੇ ਚੈਲੰਜ ਕਿਉਂ ਨਹੀਂ ਕਰ ਰਹੇ ਜਦੋਂ ਬੇਅਦਬੀ ਵਰਗੀ ਜਿਹੜੀ ਘਟਨਾ ਪੰਜਾਬ ਦੇ ਵਿੱਚ ਵਾਪਰੀ ਉਸ ਤੋਂ ਬਾਅਦ ਚ ਆਪਣਾ ਨਾਨਕ ਨਾਮ ਲੇਵਾ ਸੰਗਤਾਂ ਜੋ ਸ਼ਾਂਤੀਪੂਰਵਕ ਸੰਘਰਸ਼ ਕਰ ਰਹੀਆਂ ਸਨ ਉਹਨਾਂ ਤੇ ਗੋਲੀ ਚਲਾਈ ਗਈ ਅੱਜ 4 ਸਾਲ ਲੰਘੇ ਉਸ ਤੇ ਕਾਰਵਾਈ ਦੀ ਗੱਲ ਨਹੀਂ ਕਰ ਰਹੇ ਆਪਣਾ ਤੁਸੀਂ ਠੀਕ ਮੁੱਦਾ ਉਠਾ ਰਹੇ ਹੋ ਚੱਡਾ ਸਾਹਿਬ ਮੁੱਦਾ ਲੈ ਕੇ ਜਾ ਰਹੇ ਚੱਡਾ ਸਾਹਿਬ ਤੁਸੀਂ ਠੀਕ ਮੁੱਦਾ ਉਠਾ ਰਹੇ ਹੋ ਕੈਪਟਨ ਮਨਿਸੇ ਨੂੰ ਕੀ ਕਰਨਾ ਚਾਹੀਦਾ ਸੀਗਾ ਪਰ ਤੁਸੀਂ ਤਾਂ ਕਹਿ ਰਹੇ ਉਹਨਾਂ ਨੂੰ ਪੰਚੋਂ ਛੇਕ ਦਿਓ ਇਹ ਕਿਹੜੀ ਪੋਲਿਟਿਕਸ ਕਰਦੇ ਪਏ ਹੋ ਤੁਸੀਂ ਜੇ ਕੋਈ ਜੋ ਇਹਨਾਂ ਦੀ ਕਾਰਵਾਈ ਹੈ ਕਿਉਂਕਿ ਅੱਜ ਪੰਜਾਬ ਦਾ ਜਿਹੜਾ ਬੱਚਾ ਜੋ ਪੰਜਾਬ ਦੇ ਵਿੱਚ ਪਹਿਲਾਂ ਵਾਪਰਿਆ ਉਹ ਪਹਿਲਾਂ ਤਾਂ ਉਸ ਗੱਲ ਨੂੰ ਲੈ ਕੇ ਸਾਰਿਆਂ ਦੇ ਹਿਰਦੇ ਬਲੂੰਦ ਗਏ ਸਨ
ਕਿ ਜਦੋਂ ਬੇਅਦਬੀ ਹੋਈ ਬੇਅਦਬੀ ਤੋਂ ਬਾਅਦ ਦੇ ਵਿੱਚ ਆ ਗੋਲੀ ਕਾਂਡ ਹੋਇਆ ਇਹ ਗੋਲੀ ਕਾਂਡ ਜ਼ਿਲ੍ਹਿਆਂ ਵਾਲੇ ਬਾਗ ਤੋਂ ਘੱਟ ਨਹੀਂ ਸੀ ਤੇ ਸਰਕਾਰ ਨੇ ਉਸ ਚੀਜ਼ ਦੇ ਉੱਪਰ ਵੋਟਾਂ ਲਈਆਂ ਜਦੋਂ ਉਸ ਚੀਜ਼ ਦੇ ਉੱਪਰ ਵੋਟਾਂ ਲੈ ਕੇ ਹੁਣ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਆਮ ਆਦਮੀ ਪਾਰਟੀ ਕਿਉਂ ਪੰਜਾਬ ਦਾ ਹਰ ਬੱਚਾ ਬੱਚਾ ਇਹ ਗੱਲ ਕਹੇਗਾ ਕਿਉਂਕਿ ਇਹਨਾਂ ਨੂੰ ਜਦੋਂ ਉਸ ਚੀਜ਼ ਦੇ ਉੱਪਰ ਵੋਟਾਂ ਲੈ ਕੇ ਸਰਕਾਰ ਬਣਾਈ ਸੀ ਤਾਂ ਅੱਜ ਇਹਨਾਂ ਦਾ ਸਭ ਤੋਂ ਪਹਿਲਾ ਫਰਜ਼ ਬਣਦਾ ਸੀ ਸਭ ਤੋਂ ਪਹਿਲੀ ਡਿਊਟੀ ਬਣਦੀ ਸੀ ਕਿ ਉਸ ਚੀਜ਼ ਤੇ ਖੜਦੇ ਦੋਸ਼ੀਆਂ ਨੂੰ ਸਜ਼ਾ ਦਿੰਦੇ। एक छोटा ब्रेक लूँगा, ब्रेक तो वापस आके मालवन सिंह माली तो कमेंट लूँगा तो श्रोमणी अकाली दल का भी कमेंट लवेंगे। बेअदबी के मुद्दे पर पंजाब घमसान मचा हुआ है तो सब तो बड़ा सवाल यह भी है कि किसान संघर्ष के विचाले बेअदबी का मुद्दा फोकस हो गया, ये इस ना इंसाफ मिलेगा ज कैप्टन बदलेगा? साड़ा मूल सवाल यही है, वापस आके फिर पूछूंगा जरूर। पंजाब बेअदबी का मुद्दा फोकस होना, इंसाफ मिलेगा या नवा कैप्टन? अर्ज इसमें क्लियर, इंसाफ की उम्मीद करिए क्योंकि तुहाडे तो उम्मीद रही नहीं सी, तुहाडी सरकार तो जा चुकी है, इन्होंने तुहाडी सरकार दी नाकामियां गना के सत्ता हासिल कर ली, हुण तुहानूं उम्मीद है कि इंसाफ दी या नहीं कि तुहाडे वांगू इन्होंने करना? के पी जी देखो जिस तरह की हाई कोर्ट की जजमेंट आई है और जिस तरीके दी गंभीर टिप्पणियां कीतियां गईयां, आपां कुंवर विजय प्रताप दी टिप्पणियां बहुत बार डिस्कस कर चुके हैं, मैं बार बार रेपीटेशन नहीं करूँगा, बहुत गंभीर टिप्पणियां एक IPS अफसर ते 30 थावां ते जजमेंट दे विच ने, पर नाल ही सरकार दे उत्ते भी ने, क्योंकि वह कहा गया कि टॉप फंक्शनरीज की बैकिंग सी, कैबिनेट मिनिस्टर्स की बैकिंग सी, सीधा सीधा सरकार दे उत्ते आरोप है। सो ऐसे हालातों के जो 30 टिप्पणियां हो जाए एक हाई कोर्ट दी स्टेट की सर्वोच्च अदालत दियाँ, मुख्यमंत्री का नैतिकता के आधार पर अस्तीफा बनता सी और दे देना चाहिए सी, पर वो कवर अप लिए ये जो कल सियासी खेल खेलिया गया जाखड़ साहब तो सुखी रंधावा तो अस्तीफा देता नामंजूर किया, चलो सुखी रंधावा का तो मानता कि चीफ मिनिस्टर को अस्तीफा देना सी, जाखड़ साहब किस कपैसिटी दे आए मुख्यमंत्री को अस्तीफा, जाखड़ साहब ने भेजना सी सोनिया गांधी को भेज दे, पर गल सिर्फ की है कि एक हाई कोर्ट की जिहड़ी एक जजमेंट आई है उहदी हुण जिहड़ी फजीयत हो रही है पंजाब सरकार की, वह तो बचण दे मारिया ने यह ड्रामा रचिया। मैं एक गल बलियावाला साहब नूं पुछदा कि सेम इस तरह का ऑर्डर 2021 जनवरी दे विच भी आया सी जदों रणवीर खटरा जिहड़े कि CBI तो केसिस वापस आए सी उह सिट नूं हैड कर रहे सी, जस्टिस अमोल रतन की कोर्ट ने उन्हां नूं हटाया सी, उदों क्यों सारी सरकार चुप रही? कि बेअदबियां का मुद्दा गोलीकांड नालों छोटा लगता, कि गुरु ग्रंथ साहब का मुद्दा छोटा लगता, उदों हाई कोर्ट की जजमेंट से किंतु परंतु क्यों नहीं होया जो रणबीर सिंह खट्टरा वह जांच चो हटाया गया और अज तक उस जांच लिए कोई नवी सिट नहीं बनी, 5 महीने का वक्त गुजर गया, वो सरकार की कर रही है दस्या जाए। ठीक है मालू सिंह माली सर, जेल मंत्री अस्तीफा देंगे, सहकारिता मंत्री, जेल मंत्री, जो भी तुम कह लो सर, मेरा सवाल है सर, बिट्टू मारिया गया जेल के उदों ये अस्तीफे की पेशकश हुई सी माली साहब? देखो जी तुहाडे सवाल का भी मैं जवाब दूं, मैं पहला एक टिप्पणी करना चाहना जी, मेरे वो शेर याद आ रहा, इधर उधर की बात मत कर, ये बता काफला क्यों लुटा, हमें राहजनों से गर्ज नहीं, तेरी रहबरी का सवाल है। ये सवाल 1997 च बनी बादल सरकार ते भी उठदा, जिन्हें कहा सी उच्च पद्धरी जांच कमिशन बनावांगे, पंजाब जो हिस्सा हुई है उसकी जांच करावांगे, दोषियों नूं कटहरे खड़े करांगे, ते विधानसभा दे विच जदों हरदेव अर्शी ने सवाल पुछया सी, बीते ते पाओ मिट्टी जी, दबे मुर्दे फरोल के की करना, ये सवाल आ जिहड़ा ये उस वेले भी उठिया सी जदों बठिंडे रैली दे विच नवजोत सिद्धू ने कहा सी 75-25 की खेड नहीं चलनी, जे बादलों नूं बेअदबी दोषियों नूं लभण च फेल होण करके रस्ता दिखाता सिरे दा, तां जे असीं उहनां नूं सजावां ना दे सके तां हाल साडा वी उही होणा। सो हालात एडे गंभीर ने, सो इस प्रसंग दे विच जिहड़ी तुसीं गल करदे हो जी, मैनूं इह दस्सो जी, इह मामला इह कल्ला मामला की जी, जिन्ने मर्जी मामले तुसीं चक के देख लो, चाहे सिट बनी कमिशन बनिया, कोई इंसाफ मिलिया? सरकार की दी आ, ए दी आ, बी दी आ, सी दी आ, भाजपा दी आ, कांग्रेस दी आ, बादल दी आ, ते होरां दी आ? सो इस करके ए जड़ा मुद्दा जड़ा तुसी उठा रहे हो ना जी, ए एडा बड़ा गंभीर मुद्दा, ए सारी दोषियों दे कटहरे च ने, कोई नहीं इंसाफ चाहुंदा, जदों तुसी लोकां दे दुखां नूं, लोकां दे दर्द नूं वोटां दे खादा बनाउण लग जाओ ना जी, ਮਾਲੀ ਸਾਹਿਬ ਜਦੋਂ ਬਿੱਟੂ ਮਾਰਿਆ ਗਿਆ ਉੱਥੇ, ਉਸ ਦਾ ਸਵਾਲ ਹੈ
सुरजीत सिंह बहबल कला गोलीकांड वाला उनकी मौत होंदी है, पीड़ित परिवार इल्जाम लगाता है। सर उस मामले पर सियासत की करती रही सर, मेरा सवाल तो है सर, मैं तो उतो शुरू करूंगा सर, उस तो बाद मैं अज की सियासत आऊंगा। बिल्कुल तुहाडी गल ठीक है, जो सुरजीत सिंह की मौत हुई देखो किहड़े लोगों ने उत्थे जाके की सियासत की, जानी जिहड़े जिहड़े मुजरम आ ओह कहिंदे ओही कुतवाल बन जांदे ने। तुसीं मैं पिछली इंटरव्यू च तुहानूं कहा सी वी जिहड़ा श्रोमणी अकाली दल बादल जिहड़ा पिंचल अपना रहा ना, जिहड़ा खुशियां मना रहा, यह पुट्ठा पऊ इहनां नूं, इह दोषियां दी भाल लई सीमित नहीं, रद्द हो गया जी, सानूं बरी करता जी। इहनां नूं कहना यह चाहीदा सी वी असली दोषी लभण च नाकाम होए ने, उह लभणे चाहीदे ने। सो मेरे कहण दा मतलब तुहाडी सवाल बिलकुल वाजिब ने, राम रहीम तो पुछगिछ शुरू होके मुड़के क्यों नहीं हुई जी, मैनूं इह दस्सो जी। जदों ब्रंट लै लए सी हरियाणा सरकार ने पुछगिछ कर नहीं दित्ती, मुड़के उह गल क्यों नहीं शुरू हुई जी। सो सवाल सारे पासे ने, सवाल कमर विजय प्रताप ते भी ने, सवाल सरकार ते भी ने। तुसीं जदों इक इह जिहा खेड खेडदे हो, जदों लोकां नूं इह लगदा सानूं अदालतां तों इनसाफ नहीं मिलणा, ते तुहानूं इह पता होणा चाहीदा लोक तुहाडे ते भी विश्वास नहीं करनगे। लोकां दे नक्को मूंह तुसीं भी सारे जो ने ए बी सी सारे लथे जाओगे, इनसाफ की मंग करन दी थां दोषियों नूं सामने लियाउण दी थां तुसीं गल्लां किहड़ियां करदे हो जी। माली साहब नवजोत सिंह सिद्धू नूं जिहड़ा कैप्टन अमरिंदर सिंह चैलेंज कर रहे हैं, इहदा मतलब नवजोत सिंह सिद्धू कांग्रेस चो आउट जां उहनां नूं कांग्रेस छड्ड देनी चाहीदी है? माली साहब तुहाडा टेक, ते आम आदमी पार्टी ऐंक हथ करके बैठी है, सिद्धू साहब आ जाओ। पहली गल, इन्हां सारियां पार्टियां चो कोई बंदा यह दसे भी नवजोत सिंह सिद्धू जिन्ना बोलिया इन्ना बोलण दी इन्होंने किसी नूं इजाजत दित्ती अपनी पार्टी च? चाहे वह होवे श्रोमणी अकाली दल बादल, चाहे होवे केजरीवाल दी पार्टी, जिन्ना को बोल सकता सी इतों वध कौन बोलिया? इन्होंने पार्टी डेमोक्रेसियां खत्म कीतियां होईयां ने, इन्होंने तो पार्टी प्रधानां दी एंटी डिफेक्शन ला ते जेब च बना पईयां होईयां ने पार्टियां। नवजोत सिंह सिद्धू अपनी इक गल ते कायम आ, हुण इह की चाहुंदे ने उह कांग्रेस पार्टी छड्डे? देखो मैं सारे सियासी विहार दा वकालत नहीं करदा जी, ओह भाजपा च शामिल होए, ओह अकाली दल नाल लड़े, फिर उन्होंने छड्डिया। मेरा जे मैं एक मसले ते उन्हां दी गल बारे बोलना, इहदा मतलब इह नहीं कि मैं उन्हां दी सारे विहार नूं सही कहना। मैं कहना नवजोत सिंह सिद्धू कांग्रेस पार्टी दे विच लड़ाई लड़ रहा सर्ब रुतबे लई, आखिर च आके उहने पहला होर तरह बोलदा रहा, आखिर च आके उहने निशाना कैप्टन ते लाता। इह उहदी लड़ाई आ, इक पार्टी विच रहिंदे होए इतों वड्डी ते वधिया लड़ाई कौन लड़ सकदा, जां कोई पार्टी वाला दस्से वी असीं इतों वध खुल दिंदे आ। ठीक ठीक सर, बेअदबी दे मुद्दे दी लड़ाई है जां नवजोत सिद्धू ते कैप्टन अमरिंदर सिंह दे रुतबे दी लड़ाई है? देखो दो गल्लां ने जी, रुतबा उहदी हासिल हुंदा जदों तुसीं नीतियां पालसियां मसलियां ते लड़ाई लड़ो। ठीक है, ओह नीतियां पालसियां करतारपुर कोरीडोर तों लैके शराब माफिए, लैंड माफिए, सैंड माफिए, टैक्स चोरी ते टीवी सारिआं ते मुद्दिआं ते उहने लड़ाई लड़ी आ। ठीक है ठीक है, जिन्नी ओह लड़ सकदा सी। ठीक है सर, इस करके ओह लड़ाई लड़न दे नाल रुतबा कांग्रेस पार्टी की गल है कि कांग्रेस पार्टी इस करके चैलेंज कर रही है क्योंकि इस जो असलियत है उसके ऊपर सवाल चकते, उसके ऊपर सवाल चकन इन्हें बर्दाश्त नहीं हो रहे। चाहिए तो यह सी कि मैं पहला भी कहा कि यह अपना जवाब पेश कर दे लोगों सामने कि जिहड़े सवाल नवजोत सिंह सिद्धू होनी चके ने अपना जवाब पेश कर दे कि साडा जवाब आ है, साडी परफॉर्मेंस आ है, पर क्योंकि जवाब कोई है नहीं इस करके
ਇਸ ਹੱਦ ਤੱਕ ਜਿਹੜਾ ਇੱਕ ਦੂਜੇ ਨੂੰ ਚੈਲੰਜ ਕਰਨਾ ਇਹਨਾਂ ਨੇ ਸ਼ੁਰੂ ਕਰ ਦਿੱਤਾ। ਆ ਮੇਰੇ ਕੋਲ ਆਨਰੇਬਲ ਹਾਈ ਕੋਰਟ ਦੀ ਜਜਮੈਂਟ ਹੈ, ਜਿਹੜੀ ਜਜਮੈਂਟ ਤੋਂ ਬਾਅਦ ਸਾਰਾ ਵਿਵਾਦ ਖੜਾ ਹੋਇਆ। ਇਸ ਜਜਮੈਂਟ ਦੇ ਵਿੱਚ ਆਨਰੇਬਲ ਹਾਈ ਕੋਰਟ ਨੇ ਸਪਸ਼ਟ ਤੌਰ ਤੇ ਲਿਖਿਆ ਕਿ ਜਿਹੜੇ ਕੈਪਟਨ ਸਾਹਿਬ ਦੀ ਸਰਕਾਰ ਵੱਲੋਂ ਸਿੱਟ ਦੇ ਪੰਜ ਮੈਂਬਰ ਬਣਾਏ ਹੋਏ ਸੀ, ਪੰਜਾਂ ਦੇ ਵਿੱਚ ਇੱਕ ਉਮਰ ਵਿਜੇ ਪ੍ਰਤਾਪ ਸੀ, ਬਾਕੀ ਦੇ ਚਾਰ ਜਿਹੜੇ ਮੈਂਬਰ ਹੈ ਉਹ ਵੀ ਇਸ ਇਹਨਾਂ ਰਿਟ ਪਟੀਸ਼ਨ ਦੇ ਵਿੱਚ ਪਾਰਟੀ ਬਣੇ ਹੋਏ ਸੀਗੇ, ਪਰ ਉਹਨਾਂ ਨੇ ਉਹਨਾਂ ਚਾਰ ਮੈਂਬਰਸ ਨੇ ਆਪਣੇ ਜਵਾਬ ਦੇ ਵਿੱਚ ਜੋ ਐਲੀਗੇਸ਼ਨ ਪਟੀਸ਼ਨ ਨੇ ਲਾਏ ਸੀਗੇ ਉਹਨਾਂ ਨੂੰ ਰਿਬਟ ਨਹੀਂ ਕੀਤਾ, ਉਹਨਾਂ ਨੂੰ ਨਕਾਰਿਆ ਨਹੀਂ। ਸੋ ਜਦੋਂ ਉਹਨਾਂ ਨੇ ਆਪਣੇ ਜਵਾਬ ਦੇ ਵਿੱਚ ਨਕਾਰਿਆ ਨਹੀਂ ਉਦੋਂ ਸਾਰੀ ਸਰਕਾਰ ਦਾ ਅਮਲਾ ਫੈਲਾ, ਕਿੱਥੇ ਸੁੱਤਾ ਪਿਆ ਸੀਗਾ ਜਦੋਂ ਇਹਨਾਂ ਦੇ ਆਪਣੇ ਅਫਸਰ ਹੀ ਕੋਰਟ ਦੇ ਵਿੱਚ ਪਟੀਸ਼ਨਰ ਦੇ ਐਲੀਗੇਸ਼ਨ ਨੂੰ ਨਕਾਰ ਨਹੀਂ ਰਹੇ ਹੈ। ਨਾ ਨਕਾਰਨਾ ਮਤਲਬ ਉਹਨਾਂ ਦੇ ਦੋਸ਼ਾਂ ਨੂੰ ਮੰਨਣਾ ਹੁੰਦਾ, ਉਦੋਂ ਸਾਰੀ ਸਰਕਾਰ ਦਾ ਅਮਲਾ ਫੈਲਾ ਕਿੱਥੇ ਸੁੱਤਾ ਪਿਆ ਸੀਗਾ। ਹੁਣ ਜਦੋਂ ਇਹਨਾਂ ਗੱਲਾਂ ਦੇ ਉੱਪਰ ਸਵਾਲ ਉਠਾਏ ਜਾ ਰਹੇ ਨੇ ਤਾਂ ਸਿਆਸੀ ਚੈਲੰਜ ਕੈਪਟਨ ਸਾਹਿਬ ਨੇ ਕਰਨੇ ਸ਼ੁਰੂ ਕਰ ਦਿੱਤੇ ਕਿ ਮੇਰੇ ਮੁਕਾਬਲੇ 'ਚ ਇਲੈਕਸ਼ਨ ਲੜ ਲਓ। ਇਲੈਕਸ਼ਨ ਤਾਂ ਕੈਪਟਨ ਸਾਹਿਬ ਲੜ ਵੀ ਲਿਓ, ਜਿੱਤ ਵੀ ਲਿਓ, ਪਰ ਆਹ ਤਾਂ ਦੱਸ ਦਿਓ ਕਿ ਜੇ ਤੁਸੀਂ ਗੁਰੂ ਸਾਹਿਬ ਦੇ ਨਾਂ ਦੇ ਉੱਪਰ ਵੋਟਾਂ ਲਈਆਂ ਤੇ ਉਹਦੇ ਉੱਪਰ ਤੁਹਾਡੀ ਪਰਫਾਰਮੈਂਸ ਕੀ ਹੈ? ਇਸ ਤੋਂ ਵੱਡਾ ਝੂਠ ਕੀ ਹੋ ਸਕਦਾ ਕਿ ਤੁਸੀਂ ਗੁਰੂ ਸਾਹਿਬ ਦੇ ਨਾਂ ਦੇ ਉੱਪਰ ਵੋਟਾਂ ਲੈ ਕੇ ਉਸ ਮੁੱਦੇ ਤੇ ਵੀ ਜਿਹੜਾ ਆਪਣੀ ਆਪਣਾ ਜੋ ਬਣਦੀ ਡਿਊਟੀ ਹੈ ਉਹ ਨਿਭਾ ਨਹੀਂ ਰਹੇ ਹੈ, ਉਸ ਮੁੱਦੇ ਤੇ ਵੀ ਤੁਹਾਡੇ ਅਫਸਰ ਜਿਹੜੇ ਆਨਰੇਬਲ ਹਾਈ ਕੋਰਟ ਦੇ ਵਿੱਚ ਬਾਲਣਾ ਦੇ ਹੱਕ ਦੇ ਵੀ ਭੁਗਤ ਰਹੇ ਨੇ। ਠੀਕ, ਮੈਂ ਛੋਟਾ ਬ੍ਰੇਕ ਲੈ ਕੇ ਵਾਪਸ ਆਊਂਗਾ। ਕੌਣ ਕਹਿੰਦੇ ਹੱਕ 'ਚ ਭੁਗਤਦਾ ਪਿਆ, ਸਵਾਲ ਤਾਂ ਇਹੀ ਹੈ, ਵਾਪਸ ਆ ਕੇ ਫਿਰ ਪੁੱਛੂੰਗਾ। ਪੰਜਾਬ ਵਿੱਚ ਬੇਅਦਬੀ ਦਾ ਮੁੱਦਾ ਫੋਕਸ ਹੋਣਾ, ਇਨਸਾਫ ਮਿਲੇਗਾ ਜਾਂ ਨਵਾਂ ਕੈਪਟਨ? ਬਲੀਵਾਲ ਜੀ, ਸਰ ਸਿੱਧੂ ਸਾਹਿਬ ਨੂੰ ਚੈਲੰਜ ਕਰ ਲਓ, ਜਿਹਨੂੰ ਮਰਜ਼ੀ ਕਰ ਲਓ ਸਰ, ਤੁਹਾਡੀ ਇਹ ਸਾਰੀ ਪੋਲਿਟਿਕਸ ਹੈ ਪਾਰਟੀ ਦੀ ਜਾਂ ਲੀਡਰਾਂ ਦੀ, ਸਰ ਇਹ ਕਰਨੀ ਚਾਹੀਦੀ ਹੈ, ਇਹ 'ਚ ਤੁਹਾਨੂੰ ਕੋਈ ਰੋਕ ਨਹੀਂ ਸਕਦਾ, ਸੰਵਿਧਾਨਕ ਹੱਕ ਹੈ ਤੁਹਾਨੂੰ ਸਰ। ਪਰ ਜਿਹੜੇ ਮੁੱਦੇ ਤੁਸੀਂ ਸਰਕਾਰ ਬਣਾਈ ਸੀ, ਤੁਸੀਂ ਦੋਸ਼ੀਆਂ ਨੂੰ ਚੈਲੰਜ ਕਰ ਸਕਦੇ ਹੋ ਕਿ ਭਾਈ ਤੁਹਾਨੂੰ 5 ਮਹੀਨੇ 'ਚ ਮੈਂ ਅੰਦਰ ਦਊਂਗਾ, 6 ਮਹੀਨੇ 'ਚ ਅੰਦਰ ਦਊਂਗਾ, ਜਿਵੇਂ 2017 ਵਿੱਚ ਤੁਸੀਂ ਇਲੈਕਸ਼ਨ ਤੋਂ ਪਹਿਲਾਂ ਸਰ ਲਲਕਾਰੇ ਮਾਰਦੇ ਸੀਗੇ, ਉਹ ਲਲਕਾਰਾ ਹੁਣ ਕਿਉਂ ਨਹੀਂ ਵੱਜਦਾ ਪਿਆ? ਕੇਪੀ ਜੀ, ਆਉਣ ਵਾਲੇ ਦਿਨਾਂ 'ਚ ਲਲਕਾਰਾ ਸੁਣੂਗਾ ਵੀ ਤੇ ਐਕਸ਼ਨ ਦਿਖੂਗਾ ਵੀ। ਮੈਂ ਬੜੀ ਜ਼ਿੰਮੇਵਾਰੀ ਨਾਲ ਤੁਹਾਡੇ ਚੈਨਲ ਤੇ ਕਹਿ ਰਿਹਾ, ਅੱਜ ਜਿਹੜੀਆਂ ਮੀਟਿੰਗਾਂ ਹੋਈਆਂ, ਕੱਲ ਕੈਬਨਿਟ ਦੇ ਵਿੱਚ ਮੀਟਿੰਗ ਹੋਈ ਆ, ਇਹ 'ਚ ਬੜਾ ਸਪਸ਼ਟ ਹੈ। ਨੋ ਡਾਊਟ ਹਾਈਕੋਰਟ ਦਾ ਫੈਸਲਾ ਆਇਆ ਵਾ, ਹਾਈਕੋਰਟ ਦੇ ਫੈਸਲੇ ਦੇ ਵਿੱਚ ਕਈਆਂ ਤਰੁੱਟੀਆਂ ਨੇ ਜਿਹਨਾਂ ਨੂੰ ਅਸੀਂ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਚੈਲੰਜ ਕਰਨਾ। ਨਵੀਂ SIT ਬਣਨੀ ਹੋਈ ਸੀਗੀ ਕਿਉਂਕਿ ਕੋਵਰ ਵਿਜੇ ਪ੍ਰਤਾਪ ਹੁਣੀ ਅਸਤੀਫਾ ਦੇ ਚੁੱਕੇ ਆ। ਬਲੀਵਾਲ ਜੀ ਇਦਾਂ ਨਾ ਕਹੋ, ਨਵੀਂ SIT ਤੁਸੀਂ ਅਕਸੈਪਟ ਕੀਤੀ ਸੀ ਕੋਰਟ ਵਿੱਚ, ਇਦਾਂ ਕਹਿ ਸਕਦੇ ਹਾਂ ਅਸੀਂ, ਜਾਂ ਤੁਸੀਂ ਇਦਾਂ ਇਹਨੂੰ ਇੰਟਰਪ੍ਰੀਟ ਕਰੋਗੇ ਕਿ ਕੁੰਵਰ ਵਿਜੇ ਪ੍ਰਤਾਪ ਨੇ ਨੌਕਰੀ ਛੱਡੀ ਇਸ ਲਈ ਨਵੀਂ SIT ਬਣੀ ਸੀ? ਦੇਖੋ, ਕੁੰਵਰ ਵਿਜੇ ਪ੍ਰਤਾਪ ਨੇ ਨੌਕਰੀ ਛੱਡਤੀ ਹੈ ਇਸੇ ਕਰਕੇ SIT ਦੁਆਰਾ ਬਣਨੀ ਸੀ? ਨਹੀਂ, ਮੈਂ ਬਿਲਕੁਲ, ਵਰਨਾ ਉੱਥੇ ਇਹ ਗੱਲ ਸੀਗੀ ਕਿ ਅਸੀਂ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਇਹ ਸਾਰੇ ਦਾ ਸਾਰਾ ਆਰਡਰ ਚੈਲੰਜ ਕਰਨਾ ਸੀਗਾ। ਜਿਹੜੀ ਗੱਲ ਉੱਥੇ ਮੰਨਣ ਦੀ ਗੱਲ ਆਈ ਸੀ ਕਿ ਹਾਂ AG ਆਫਿਸ ਨੇ ਉੱਥੇ ਜਾ ਕੇ ਕਿਹਾ ਜਾਂ ਨਹੀਂ ਕਿਹਾ, ਉਹ ਜਿਹੜੀਆਂ ਆਪਣੀਆਂ ਟਿੱਪਣੀਆਂ ਆਈਆਂ ਨੇ ਤੇ ਆਰਡਰ ਆਇਆ ਡਿਟੇਲ, ਉਹਦੇ ਵਿੱਚ ਨਹੀਂ ਕਿਤੇ ਮੈਂਸ਼ਨ ਹੈਗਾ। ਸੋ ਸੈਕੰਡਲੀ, ਮੈਂ ਸੈਕੰਡਲੀ ਬੜੀ ਜ਼ਿੰਮੇਵਾਰੀ ਨਾਲ ਇੱਕ ਗੱਲ ਕਹਿ ਰਿਹਾ ਕਿ ਜਿਹੜਾ ਆਰਡਰ ਆਇਆ ਬਿਲਕੁਲ ਖਿਲਾਫ ਆਇਆ ਵਾ ਤੇ ਉਹਦੇ 'ਚ ਕਈ ਤਰੁੱਟੀਆਂ ਨੇ। ਕੋਈ ਜਿਹੜਾ ਕੋਰਟ ਹੈ, ਲੋਕੀ ਇੱਥੋਂ ਤੱਕ ਗੱਲਾਂ ਕਰਨ ਲੱਗ ਗਏ, ਜਿਹੜੇ ਅਗਰਵਾਲ ਜੀ ਨੇ ਪਟੀਸ਼ਨਰ ਦੇ ਵਕੀਲ ਨੇ ਕਿ ਉਹ ਪਹਿਲਾਂ ਡਿਪਟੀ ਐਡਵੋਕੇਟ ਜਨਰਲ ਹੁੰਦੇ ਸੀਗੇ ਹਰਿਆਣਾ ਦੇ, ਜਦੋਂ ਚੁਟਾਲਿਆਂ ਦੀ ਸਰਕਾਰ ਹੁੰਦੀ ਸੀ, ਤੇ ਉਹਦੇ ਨਾਲ ਉਹਨਾਂ ਦੇ ਡਿਪਟੀ ਸੀਨੀਅਰ ਡਿਪਟੀ ਐਡਵੋਕੇਟ ਜਨਰਲ ਸੀਗੇ ਜਿਹੜੇ ਜੱਜ ਸਾਹਿਬ ਨੇ। ਸੋ ਮੈਂ ਉਹ ਗੱਲਾਂ ਨੂੰ ਵਿੱਚ ਇਨਵੋਲਵ ਵੀ ਕਰਨਾ ਚਾਹੁੰਦਾ ਕਿ ਕਿਤੇ ਨਾ ਕਿਤੇ ਰਾਜਨੀਤੀ ਵਰਤੀ ਹੈ, ਤੇ ਰਾਜਨੀਤੀ ਤੋਂ ਉੱਪਰ ਉੱਠ ਕੇ ਮੈਂ ਇੱਕ ਗੱਲ ਕਹਿ ਰਿਹਾ ਕਿ ਸਾਡਾ ਪਹਿਲਾ ਅਕੀਦਾ ਹੈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਦਵਾਉਣਾ, ਜਿਹਦੀ ਅਸੀਂ ਕੋਸ਼ਿਸ਼ ਕਰਦੇ ਪਏ ਹਾਂ। ਤੇ ਹੁਣ ਜਿਹੜੀ SIT ਬਣੂਗੀ ਉਹ ਟਾਈਮ ਫਰੇਮ ਬਣੂਗੀ, ਤੇ ਜਿਹੜੇ ਦੋਸ਼ੀ ਨੇ ਚਾਹੇ ਉਹ ਵੱਡੇ ਤੋਂ ਵੱਡਾ ਕਿਉਂ ਨਾ ਹੋਵੇ, ਉਹ ਫੜ ਕੇ ਅੰਦਰ ਦੇਣ ਦਾ ਕੰਮ ਕੈਪਟਨ ਅਮਰਿੰਦਰ ਸਿੰਘ ਕਰੂਗਾ। ਇਹ ਬੜੀ ਜ਼ਿੰਮੇਵਾਰੀ ਦਾ ਮੈਂ ਗੱਲ ਕਰ ਰਿਹਾ। ਤੁਹਾਡਾ ਦਖਲ ਹੀ ਬੰਦ ਕਰਤਾ ਸਰ ਕੋਰਟ ਨੇ, SIT ਵਿੱਚ ਵੀ ਦਖਲ ਨਹੀਂ ਦੇ ਸਕਦੇ? ਨਹੀਂ, ਕੋਰਟ ਨੇ ਦਖਲ ਬੰਦ ਕੀਤਾ ਕਿ ਨਹੀਂ ਕੀਤਾ, ਪਰ ਐਸ ਤੇ 1 ਈਅਰ ਟਾਈਮ ਲਿਮਿਟਿਡ ਜਾਇਮੈਂਟ ਲਿਖਿਆ ਹੈ, ਜਾਇਮੈਂਟ ਜਾਂ ਬੜੀ ਓਪਨਲੀ ਹੈ। ਠੀਕ, 1 ਮਿੰਟ ਚੜਾ ਸਾਹਿਬ, 1 ਮਿੰਟ, ਅਸੀਂ ਕਲੀਅਰ, ਇਹ ਪੂਰਾ ਸਿਆਸਤ ਤੋਂ ਪ੍ਰੇਰਿਤ ਹੈ ਇਹ ਫੈਸਲਾ? ਨਹੀਂ, ਮੈਂ ਤਾਂ ਇਹ ਗੱਲ ਕਹੂੰਗਾ ਜੀ ਕਿ ਬੰਦਿਆਂ ਨੂੰ ਜਦੋਂ ਸੂਟ ਕਰਦਾ ਉਦੋਂ ਇਹ ਫੈਸਲੇ ਸਿਆਸੀ ਹੋ ਜਾਂਦੇ। ਜਦੋਂ ਇਸੇ ਕੋਰਟ ਨੇ ਕਿਹਾ ਸੀ CBI ਤੋਂ ਇਨਵੈਸਟੀਗੇਸ਼ਨ ਵਾਪਸ ਹੋਣੀ ਚਾਹੀਦੀ ਹੈ, ਉਦੋਂ ਇਹ ਕੋਰਟ ਬਹੁਤ ਵਧੀਆ ਸੀ। ਔਰ ਮੈਂ ਇੱਕ ਗੱਲ ਕਹੂੰਗਾ, ਬਲੀਆਂਵਾਲਾ ਸਾਹਿਬ ਨੂੰ ਸ਼ਾਇਦ ਕੋਰਟ ਦਾ ਜਾਂ ਉਹਨਾਂ, ਠੀਕ ਹੈ, ਇਹਨਾਂ ਦਾ ਵਾਵਸਤਾ ਨਹੀਂ ਰਹਿੰਦਾ। ਬਲੀਆਂਵਾਲਾ ਸਾਹਿਬ, ਜਿੰਨੇ ਹਾਈਕੋਰਟ ਜੱਜ ਹੁੰਦੇ ਨੇ ਤੁਸੀਂ ਉਹਨਾਂ ਦਾ ਬੈਕਗਰਾਊਂਡ ਦੇਖੋਗੇ, 60% ਆਫ ਦੈਮ ਕਿਸੇ ਨਾ ਕਿਸੇ AG ਆਫਿਸ ਦੇ ਵਿੱਚ ਰਹੇ ਹੁੰਦੇ ਨੇ। ਸੋ ਇੱਕ ਪ੍ਰੋਸੀਜਰ ਹੈ, ਇਹਨੂੰ ਅਗਰ ਤੁਸੀਂ ਹੁਣ ਐਲੀਗੇਸ਼ਨ ਦੇ ਵਿੱਚ ਜਾਓਗੇ ਤਾਂ ਇਹ ਕੋਰਟ ਕੰਟੈਂਪਟ ਆਫ ਕੋਰਟ ਹੈ। 60% ਜਾਂ ਹਰਿਆਣਾ ਪੰਜਾਬ AG ਆਫਿਸ 'ਚ ਰਹੇ ਹੋਣਗੇ ਜੱਜਸ, ਇੱਕ ਨੋਰਮਲ ਪ੍ਰੈਕਟਿਸ ਹੈ। ਔਰ ਦੂਸਰੇ ਵੱਡੀ ਗੱਲ ਦੱਸ ਦਿਓ, ਬਲੀਵਾਲ ਸਾਹਿਬ ਨੇ ਜਿਹੜਾ ਕਿਹਾ SIT ਤਾਂ ਅਸੀਂ ਨਵੀਂ ਬਣਾਈ ਹੈ, ਕੋਈ ਕੁੰਵਰ ਵਿਜੇ ਪ੍ਰਤਾਪ ਹੈ ਨਹੀਂ, ਇਹਦਾ ਮਤਲਬ ਕੀ ਹੈ?
दो गल्लां स्पष्ट हैं। श्रोमणी अकाली दल लगातार कहिंदा है कि जिहड़े असल दोषी ने उन्होंने फड़ के जनता के मूहरे करो, सो मैं खंडन करदा अगर किसी ने गल कही है। और दूसरी वड्डी गल नवजोत सिद्धू दे उत्ते, हालांकि कांग्रेस का निजी है, मैं जिहड़े बंदे सपोर्ट करदे उन्होंने सिर्फ एक गल पुछदा है कि नवजोत सिद्धू की घरवाली 15 तो 17 मिनिस्टर रही है, क्यों नहीं छड्डिया? उदो नवजोत सिद्धू ने इन्ने साल एम पी रहे, लोकल बॉडीज़ के भी थोड़ी देर काम किया, पंजाब प्रति ਲੋਕਾਂ ਦੇ ਹਿੱਤ ਦੀ ਕੀ ਪ੍ਰਾਪਤੀ ਹੈ ਸਰ? ਮੈਨੂੰ ਦੱਸੋ ਕਲੀਅਰ ਸਾਹਿਬ, ਕਲੀਅਰ ਸਾਹਿਬ, ਨਵਜੋਤ ਸਿੱਧੂ ਨੇ ਕਿਉਂ ਨਹੀਂ ਛੱਡੀ ਪਾਰਟੀ ਨੇ? ਉਸ ਸਿੱਧੂ ਨੇ ਉਦੋਂ ਅਸਤੀਫਾ ਕਿਉਂ ਨਹੀਂ ਦਿੱਤਾ? ਉਹਨਾਂ ਦੀ ਘਰਵਾਲੀ ਨੇ ਕਿਉਂ ਨਹੀਂ ਅਸਤੀਫਾ ਦਿੱਤਾ? ਸਰ ਤੁਸੀਂ ਅਸਤੀਫਾ ਦਿੱਤਾ ਸੀ, ਤੁਹਾਡੇ ਤਾਂ ਰਾਜ ਵਿੱਚ ਸਭ ਕੁਝ ਹੋਇਆ, ਤੁਸੀਂ ਅਸਤੀਫਾ ਜਾਂਚ ਕਰ ਰਹੇ ਸੀ, ਤੁਸੀਂ ਅਸਤੀਫਾ ਦਿੱਤਾ ਸੀ ਸਰ? ਅਸੀਂ ਤਾਂ ਜਾਂਚ ਕਰ ਰਹੇ ਸੀ ਜਿਹੜੇ ਬੰਦੇ ਸਾਡੇ ਤੇ ਸਵਾਲ ਚੱਕਦੇ ਨੇ ਉਹਨਾਂ ਦਾ ਆਪਦਾ ਕੀ ਕਿਰਦਾਰ ਹੈ ਪਹਿਲਾਂ ਉਹ ਦੱਸਣ। ਠੀਕ, ਹਾਂ ਦਿਨੇਸ਼ ਛੱਡਾ जी, जिहड़ा बलियांवाला साहब पहली गल तां गल कर रहे ने कि साडे ललकारे तुहानू सुणन नू मिलणगे, सो गल है कि जिहड़ा इस मामले दे विच इंसाफ है उह ललकारियां दे नाल नहीं मिलणा। तुहाडे ललकारियां ने पहलां भी कम खराब ही कीता, कोई फायदा नहीं कीता, ते हुण तुसीं जिथे भी जाके लड़ाई लड़ोगे, चाहे सिट बनाओगे, चाहे सुप्रीम कोर्ट जाओगे, आ जिहड़ी तुहाडी पहलां परफॉर्मेंस हो चुकी है, इन्हें अगली लड़ाई दे विच रुकावट बनना ही बनना है। जिहड़ियां चीजां रिकॉर्ड दे उपर एक बार आ जांदियां अपने खिलाफ, उह कानून दे विच अपने खिलाफ अगे भी रहणियां ने। सो पहलां भी ਜਿਵੇਂ ਤੁਸੀਂ ਲਲਕਾਰੇ ਮਾਰ ਮਾਰ ਕੇ ਐਸ ਆਈ ਟੀ ਬਣਾਈ ਵਿਧਾਨ ਸਭਾ ਦੇ ਵਿੱਚ, ਤੁਸੀਂ ਰੈਜ਼ੋਲੂਸ਼ਨ ਪਾਸ ਕਰਕੇ ਉਸ ਚੀਜ਼ ਦੇ ਉੱਪਰ ਵੀ ਆਨਰੇਬਲ ਹਾਈ ਕੋਰਟ ਨੇ ਉਹ ਇਹਦੇ ਵਿੱਚ ਬੜਾ ਕਲੀਅਰਲੀ ਲਿਖਿਆ ਤੁਹਾਡੇ ਨਾਲ ਲਲਕਾਰਿਆਂ ਨੇ ਕੰਮ ਖਰਾਬ ਕੀਤਾ। ਤੇ ਦੂਜੀ ਗੱਲ ਇਹ ਹੈ ਕਿ ਜਿਹੜਾ ਅਕਾਲੀ ਦਲ ਵੱਲੋਂ ਵਾਰ ਵਾਰ ਜਸ਼ਨ ਮਨਾਇਆ ਜਾ ਰਿਹਾ ਬਰੀ ਕਰਨ ਵਾਲਾ, ਅਕਾਲੀ ਦਲ ਨੂੰ ਬਰੀ ਕਰਨ ਵਾਲਾ ਇਸ ਜੱਜਮੈਂਟ ਦੇ ਵਿੱਚ ਕੁਛ ਵੀ ਨਹੀਂ ਹੈ। ਸਿਰਫ ਇੰਨੀ ਗੱਲ ਲਿਖੀ ਗਈ ਹੈ ਕਿ ਸਿਰਫ ਕਾਲ ਰਿਕਾਰਡ ਦੇ ਬੇਸ ਤੇ ਇਹਨਾਂ ਨੂੰ ਦੋਸ਼ੀ ਨਹੀਂ ਠਹਿਰਾਇਆ ਜਾ ਸਕਦਾ, ਤੇ ਜਦਕਿ ਇਹਦੇ ਲਈ ਇੱਕ ਹੋਰ ਐਵੀਡੈਂਸ ਜਿਹੜਾ ਉਹ ਕਲੈਕਟ ਜਦੋਂ ਤੱਕ ਨਾ ਕੀਤਾ ਜਾਵੇ। ਮੈਂ ਕਹਿੰਦਾ ਜਦੋਂ ਤੱਕ ਬਾਦਲ ਪਰਿਵਾਰ ਦੇ ਅਗੇਂਸਟ, ਪ੍ਰਕਾਸ਼ ਸਿੰਘ ਬਾਦਲ ਹੋਣਾ ਦੇ ਅਗੇਂਸਟ ਜਾਂ ਸੁਖਬੀਰ ਸਿੰਘ ਬਾਦਲ ਹੋਣਾ ਦੇ ਅਗੇਂਸਟ ਕੋਈ ਚਲਾਣ ਹੀ ਨਹੀਂ ਪੇਸ਼ ਹੋਇਆ, ਉਦੋਂ ਤੱਕ ਜਿਹੜਾ ਹੋਰ ਐਵੀਡੈਂਸ ਹੈ ਉਹ ਨਾ ਤਾਂ ਅਦਾਲਤ ਸਾਹਮਣੇ ਆਇਆ ਨਾ ਲੋਕਾਂ ਸਾਹਮਣੇ ਆਇਆ। ਸੋ ਇਹਨਾਂ ਦੇ ਖਿਲਾਫ ਜੇ ਕੋਈ ਫੇਰ ਇਨਵੈਸਟੀਗੇਸ਼ਨ ਹੋਵੇ ਤਾਂ ਹੋਰ ਬਹੁਤ ਐਵੀਡੈਂਸ ਹੈ ਜਿਹੜਾ ਕਿ ਸਿੱਟ ਦੇ ਅਗਲੇ ਚਲਾਣ ਦੇ ਵੀ ਜਾਣਾ ਸੀ ਉਹ ਆ ਵੀ ਜਾਏਗਾ। ਠੀਕ ਹੈ ਦਿਨੇਸ਼ ਛੱਡਾ। ਇੱਕ ਹੁਣ ਮਾਲੀ ਸਾਹਿਬ, ਮਾਲੀ ਸਾਹਿਬ, ਇਸ ਸਾਰੇ ਮੁੱਦੇ ਤੇ ਬੇਅਦਬੀ ਦਾ ਮੁੱਦਾ ਜਿਹੜਾ ਫੋਕਸ ਹੋ ਚੁੱਕਿਆ, ਇਸ ਫੋਕਸ ਦੇ ਵਿਚਾਲੇ ਕੀ ਬਾਕੀ ਮੁੱਦਿਆਂ ਨੂੰ ਭੁੱਲ ਜਾਈਏ? ਜਿਹੜੇ ਕਿਸਾਨ ਸੰਘਰਸ਼ ਹੈ, ਐਡਾ ਵੱਡਾ ਇਸ਼ੂ ਹੈ, ਉਸ ਨੂੰ ਸਾਈਡਲਾਈਨ ਕਰ ਦਿੱਤਾ ਗਿਆ, ਉਸ ਦੀ ਕੋਈ ਚਰਚਾ ਨਹੀਂ ਹੋ ਰਹੀ ਇਸ ਵਕਤ। ਮਾਲੀ ਸਾਹਿਬ, ਜਿਹੜੀਆਂ ਹੋਰ ਸਰਕਾਰ ਦੀਆਂ ਨਾਕਾਮੀਆਂ ਹੈ, ਜਿਹੜੇ ਇਹਨਾਂ ਨੇ 2017 ਵਿੱਚ ਵਾਅਦੇ ਕੀਤੇ ਸੀਗੇ, ਉਹਨਾਂ ਦੀ ਪੂਰਤੀ ਬਾਰੇ ਕੋਈ ਗੱਲ ਨਹੀਂ ਹੋ ਰਹੀ ਗੀ, ਮਾਲੀ ਸਾਹਿਬ, ਸਾਰਾ ਫੋਕਸ ਇਹਦੇ 'ਤੇ ਕਰਕੇ ਕਿ 2022 ਦਾ ਹੀ ਸਾਰਾ ਪਲਾਨ ਹੈ, ਇਹ ਇਨਸਾਫ ਨਹੀਂ ਮਿਲੂਗਾ, ਸਿਰਫ ਕੈਪਟਨ ਦੀ ਲੜਾਈ ਹੈ ਬਸ, ਕੈਪਟਨ ਕੌਣ ਬਣੂਗਾ, ਚਾਹੇ ਉਹ ਐਸ ਆਈ ਟੀ ਦਾ ਕੈਪਟਨ ਹੋਵੇ, ਚਾਹੇ ਉਹ ਸੱਤਾ ਦਾ ਕੈਪਟਨ ਹੋਵੇ? ਮਾਲੀ ਸਾਹਿਬ, ਆਪਾਂ ਪਹਿਲਾਂ ਵੀ ਕਈ ਵਾਰ ਗੱਲ ਕੀਤੀ ਆ, ਕੈਪਟਨ ਸਰਕਾਰ ਦੀ ਸਭ ਤੋਂ ਵੱਧ ਨਖਿੱਧ ਕਾਰਗੁਜ਼ਾਰੀ ਆ। ਕੈਪਟਨ ਸਰਕਾਰ ਦੇ ਪੈਰ ਹੇਠਾਂ ਬਟੇਰਾ ਆ ਗਿਆ ਕਿਸਾਨ ਅੰਦੋਲਨ। ਜਦੋਂ ਹੁਣ ਕਿਸਾਨ ਅੰਦੋਲਨ ਨੇ ਏਜੰਡਾ ਫੋਕਸ ਕਰਤਾ ਫੈਡਰਲ ਏਜੰਡਾ ਰਾਜਾਂ ਦੇ ਵੱਧ ਅਧਿਕਾਰਾਂ ਦਾ, ਤੇ ਐਮ ਐਸ ਪੀ ਤੇ ਖਰੀਦ ਦੀ ਗਰੰਟੀ ਦਾ ਕਾਨੂੰਨ ਮੁਲਕ ਲਈ, ਤਾਂ ਇਹ ਸਾਰੀਆਂ ਸਿਆਸੀ ਪਾਰਟੀਆਂ ਨੇ ਫੈਸਲਾ ਕਰ ਲਿਆ ਕਿ ਕਿਸਾਨ ਅੰਦੋਲਨ ਦੀ ਸਿਆਸਤ ਦਾ ਪ੍ਰਭਾਵ ਆ ਜਿਹੜਾ ਅਸੀਂ ਪੰਜਾਬ ਤੇ ਪੈਣ ਨਹੀਂ ਦੇਣਾ। ਇਸੇ ਕਰਕੇ ਇੱਕ ਨੇ ਨਾਰਾ ਲਾਤਾ, ਮੈਂ 85% ਵਾਅਦੇ ਪੂਰੇ ਕਰਤੇ, 15 ਕਰ ਦੂ। ਦੂਜੇ ਨੇ ਨਾਰਾ ਲਾਤਾ, ਪੰਜਾਬ ਮੰਗਦਾ ਜਵਾਬ, ਵਾਅਦੇ ਪੂਰੇ ਕਰੋ। ਤੀਜੇ ਨੇ ਨਾਰਾ ਲਾਤਾ, ਇਹਨਾਂ ਨੇ ਜਿਹੜੇ ਵਾਅਦੇ ਪੂਰੇ ਨਹੀਂ ਕੀਤੇ ਨਾ ਕਰੋ। ਕਿਸਾਨ ਅੰਦੋਲਨ ਕਿੱਥੇ ਆ ਜੀ ਇਹਨਾਂ ਕੋਲੇ? ਇਹ ਸਿਰਫ ਕਿਸਾਨ ਅੰਦੋਲਨ ਖਿਲਾਫ ਨਹੀਂ ਬੋਲਦੇ, ਕਿਉਂਕਿ ਇਹਨਾਂ ਨੂੰ ਪਤਾ ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਦੇ ਖਿਲਾਫ ਚੱਲ ਕੇ ਸਿਆਸਤ ਹੋ ਨਹੀਂ ਸਕਦੀ, ਕਿਉਂਕਿ ਕਿਸਾਨ ਇਕੱਠਾ ਹੋਇਆ। ਇਸੇ ਕਰਕੇ ਦੀਪ ਸਿੱਧੂ ਆ ਜਿਹੜਾ, ਉਹ ਨਹੀਂ ਖਲਨਾਇਕ ਆ ਜਿਹੜਾ, ਪੰਜਾਬ ਦੀ ਕੋਈ ਸਿਆਸੀ ਧਿਰ ਉਹਨੂੰ ਨਾਲ ਨਹੀਂ ਲਾਊ। ਪਰ ਇੱਕ ਗੱਲ ਤੁਹਾਡੀ ਪੱਕੀ ਆ, ਇਹਨਾਂ ਨੇ ਮਿੱਥਿਆ ਹੋਇਆ
ਵੀ ਕਿਸਾਨ ਅੰਦੋਲਨ ਦੇ ਮੁੱਦੇ ਉਹਨਾਂ ਚ ਉੱਪਰ ਦੀ ਸਿਆਸਤ ਦਾ ਪੰਜਾਬ ਦੀ ਸਿਆਸਤ ਤੇ ਅਸਰ ਨਹੀਂ ਪੈਣ ਦੇਣਾ। ਇਹ ਚਾਹੇ ਆਹ ਰਿਪੋਰਟ ਹੋਵੇ, ਇਹ ਰਿਪੋਰਟ ਤਾਂ ਹੁਣ ਆਈ ਹੈ ਜੀ, ਇਦੋਂ ਪਹਿਲਾਂ ਬਾਗੇ ਪੁਰਾਣੀ ਦੀ ਰੈਲੀ ਹੋਈ, ਸੁਖਬੀਰ ਨੇ ਜੋ ਰੈਲੀਆਂ ਕੀਤੀਆਂ, ਕੈਪਟਨ ਨੇ ਜੋ ਕੀਤਾ, ਉੱਥੇ ਕਿਤੇ ਕਿਸਾਨ ਅੰਦੋਲਨ ਉਹਦੀ ਸਿਆਸਤ ਉਹਦੇ ਮੁੱਦੇ ਤੁਹਾਨੂੰ ਦਿਖਾਈ ਦਿੰਦੇ ਨੇ। ਸੋ ਇਸ ਕਰਕੇ ਵਰਤਣਗੇ ਇਸ ਗੱਲ ਨੂੰ, ਠੀਕ ਠੀਕ, ਪਰ ਮੈਨੂੰ ਇਹ ਲੱਗਦਾ ਇਹ ਸਫਲ ਨਹੀਂ ਹੋਣਾ ਇਤਕੀ ਇਹਨਾਂ ਨੇ। ਠੀਕ ਹੈ, ਮੈਂ ਥੋੜ੍ਹਾ ਬ੍ਰੇਕ ਲਵਾਂ, ਬ੍ਰੇਕ ਤੋਂ ਵਾਪਸ ਆਊਂਗਾ। ਨਵਜੋਤ ਸਿੰਘ ਸਿੱਧੂ ਕੀ ਕੈਪਟਨ ਅਮਰਿੰਦਰ ਸਿੰਘ ਦੇ ਚੈਲੰਜ ਨੂੰ ਕਬੂਲ ਕਰ ਲੈਣਗੇ? ਬਹੁਤ ਵੱਡਾ ਸਵਾਲ ਹੈ, ਵਾਪਸ ਆ ਕੇ ਪੁੱਛੂੰਗਾ ਜ਼ਰੂਰ, ਕਿਉਂਕਿ ਬੇਅਦਬੀ ਦਾ ਮੁੱਦਾ ਜਿਹੜਾ ਫੋਕਸ ਹੋਇਆ ਉਸ ਫੋਕਸ ਦੇ ਨਾਲ ਸਿਆਸਤ ਫੋਕਸ ਹੋ ਗਈ ਹੈ, ਇੱਕ ਦੂਜੇ ਖਿਲਾਫ ਚੈਲੰਜ ਕੀਤੇ ਜਾ ਰਿਹਾ, ਦੋਸ਼ੀਆਂ ਕਰ ਰਿਹਾ ਵੀ ਅਸੀਂ ਤੁਹਾਨੂੰ ਚੱਕ ਕੇ ਅੰਦਰ ਟੰਗ ਦਾਂਗੇ, ਕੋਈ ਕੀ ਕਰਾਂਗੇ, ਉਸ ਦਾ ਕੋਈ ਚੈਲੰਜ ਨਹੀਂ ਹੈ, ਸਿਰਫ ਉਹ ਇੱਕ ਦਾਅਵੇ ਕੀਤੇ ਜਾ ਰਹੇ ਆ, ਪਰ ਇਹਨਾਂ ਦਾਅਵਿਆਂ ਦੇ ਵਿਚਾਲੇ ਇਹ ਵੱਡੇ ਚੈਲੰਜ ਸਾਹਮਣੇ ਆ ਗਏ ਆ, ਅਤੇ ਪੰਜਾਬ ਦੀ ਜਨਤਾ ਸਵਾਲ ਕਰਦੀ ਵੀ ਸਾਨੂੰ ਇਨਸਾਫ ਕਦੋਂ ਮਿਲੇਗਾ, ਅਤੇ ਅਸੀਂ ਸਵਾਲ ਇਹ ਕਰਦੇ ਪਏ ਹਾਂ ਇਨਸਾਫ ਮਿਲੇਗਾ ਜਾਂ ਨਵਾਂ ਕੈਪਟਨ ਮਿਲੇਗਾ। ਵਾਪਸ ਆ ਰਹੇ ਪੰਜਾਬ ਵਿੱਚ ਬੇਅਦਬੀ ਦਾ ਮੁੱਦਾ ਫੋਕਸ ਹੋਣਾ, ਇਨਸਾਫ ਮਿਲੇਗਾ ਜਾਂ ਨਵਾਂ ਕੈਪਟਨ। ਮਾਲੀ ਸਾਹਿਬ, ਸਰ ਨਵਜੋਤ ਸਿੰਘ ਸਿੱਧੂ ਨੂੰ ਕੈਪਟਨ ਅਮਰਿੰਦਰ ਸਿੰਘ ਦਾ ਚੈਲੰਜ ਕਬੂਲ ਕਰਨਾ ਚਾਹੀਦਾ ਜਾਂ ਕਰਨਗੇ ਉਹ ਤੁਹਾਡੇ ਮੁਤਾਬਕ? ਕੈਪਟਨ ਅਮਰਿੰਦਰ ਸਿੰਘ ਦਾ ਚੈਲੰਜ ਉਹ ਹਮੇਸ਼ਾ ਹੀ ਕਬੂਲ ਕੀਤਾ, ਉਹਨੇ ਕਰਤਾਰਪੁਰ ਲਾਂਘੇ ਤੋਂ ਲੈ ਕੇ ਵੱਖਰੀਆਂ ਮੁਕਾਬਲਤਨ ਨੀਤੀਆਂ ਪੇਸ਼ ਕਰਕੇ ਤੇ ਬਠਿੰਡੇ ਰੈਲੀ ਦੇ ਵਿੱਚ ਚੈਲੰਜ ਕਰਕੇ ਜੇ ਇਨਸਾਫ਼ ਨਾ ਮਿਲਿਆ ਜੋ ਬਾਦਲਾਂ ਨਾਲ ਹੋਈ ਸਾਡੇ ਨਾਲ ਹੋਊ। ਹੁਣ ਜਦੋਂ ਰਿਪੋਰਟ ਆ ਗਈ ਉਹਨੇ ਫੋਕਸ ਕਰਤਾ, ਗ੍ਰਹਿ ਮੰਤਰੀ ਜਵਾਬ ਦੇਵੇ, ਉਹਨੇ ਅਮਰਿੰਦਰ ਸਿੰਘ ਤੇ। ਮਾਲੀ ਸਾਹਿਬ, ਨਵਜੋਤ ਸਿੰਘ ਸਿੱਧੂ ਦਾ ਰਿਐਕਸ਼ਨ ਆਇਆ, ਸਰ ਮੈਂ ਤੁਹਾਨੂੰ ਦੱਸ ਦਵਾਂ, ਨਵਜੋਤ ਸਿੰਘ ਸਿੱਧੂ ਦਾ ਰਿਐਕਸ਼ਨ ਆਇਆ। ਨਵਜੋਤ ਸਿੰਘ ਸਿੱਧੂ ਕਹਿ ਰਹੇ ਆ ਪੰਜਾਬ ਦੀ ਚੇਤਨਤਾ ਨੂੰ ਭਟਕਾਉਣ ਦੇ ਸਭ ਯਤਨ ਅਸਫਲ ਹੋਣਗੇ। ਧਿਆਨ ਨਾਲ ਸੁਣੀਓ ਸਾਰੇ ਮਹਿਮਾਨ, ਪੰਜਾਬ ਮੇਰੀ ਰੂਹ ਹੈ ਅਤੇ ਪੰਜਾਬ ਦੀ ਰੂਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਸਾਡੀ ਲੜਾਈ ਇਨਸਾਫ਼ ਅਤੇ ਦੋਸ਼ੀਆਂ ਨੂੰ ਵੰਡ ਦਵਾਉਣ ਦੰਡ ਦਵਾਉਂਦੀ ਹੈ, ਯਾਨੀ ਕਿ ਸਜ਼ਾ ਦਵਾਉਂਦੀ ਹੈ। ਇਸ ਲੜਾਈ ਵਿੱਚ ਕਿਸੇ ਵਿਧਾਨ ਸਭਾ ਸੀਟ ਬਾਰੇ ਵਿਚਾਰ ਕਰਨਾ ਕੋਈ ਅਹਿਮੀਅਤ ਨਹੀਂ ਰੱਖਦਾ। ਇਹਦਾ ਮਤਲਬ ਇਹ ਮੰਨ ਕੇ ਚਲਿਆ ਜਾਵੇ ਕਿ ਕੈਪਟਨ ਅਮਰਿੰਦਰ ਸਿੰਘ ਦਾ ਚੈਲੰਜ ਉਹਨਾਂ ਨੂੰ ਕਬੂਲ ਨਹੀਂ? ਮਾਲਿਕ ਸਾਹਿਬ, ਨਹੀਂ ਨਹੀਂ, ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਚਾਲ ਸੀ ਉਹਨੂੰ ਫੇਲ ਕਰਕੇ ਅਸਲ ਮੁੱਦੇ ਤੇ ਫੋਕਸ ਕਰਤਾ ਵੀ ਵਿਧਾਨ ਸਭਾ ਚੋਣ ਲੜਨੀ ਆ, ਜਿੱਤਣਾ ਹਾਰਨਾ ਮੇਰੇ ਖਾਤਰ ਕੁਐਸਚਨ ਨਹੀਂ। ਮੇਰੇ ਖਾਤਰ ਸਵਾਲ ਇਹ ਆ ਦੋਸ਼ੀ ਕਟਹਿਰੇ ਚ ਕੜਨ ਤੇ ਇਨਸਾਫ ਲੜਨ, ਇਹ ਉਦੋਂ ਵੱਡਾ ਚੈਲੰਜ ਆ ਉਹਦਾ। ਠੀਕ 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 ਅਸ਼ੀਰ ਕਲੇਰ, ਤੁਸੀਂ ਇਹ ਮੰਨਦੇ ਹੋ ਕਿ ਉਸ ਸਿੱਧੂ ਨੇ ਕੈਪਟਨ ਅਮਰਿੰਦਰ ਸਿੰਘ ਦੇ ਚੈਲੰਜ ਨੂੰ ਡੀਰੇਲ ਕਰਤਾ? ਡੀਰੇਲ ਨਹੀਂ ਕੀਤਾ ਜੀ, ਐਕਚੁਲੀ ਕੈਪਟਨ ਸਾਹਿਬ ਨੇ ਚੈਲੰਜ ਕੀਤਾ ਸੀ ਔਰ ਉਹਨਾਂ ਨੂੰ ਪਤਾ ਹੈ ਕਿ ਜੇ ਮੈਂ ਪਟਿਆਲਿਓਂ ਜਾ ਕੇ ਲੜਦਾ ਤਾਂ ਨਵਜੋਤ ਸਿੱਧੂ ਸਾਹਿਬ ਨੂੰ ਆਪਣੀ ਅਸਲੀਅਤ ਪਤਾ, ਅੰਮ੍ਰਿਤਸਰੋਂ ਜਿੱਤਣ ਦੇ ਕਾਬਲ ਨਹੀਂ ਹੈਗੇ, ਪਟਿਆਲਿਓਂ ਵੀ ਹਾਰ ਜਾਣਾ ਸੀ। ਮੈਂ ਤਾਂ ਫਿਰ ਇਹੀ ਗੱਲ ਪੁੱਛਦਾ ਕਿ 2021 ਜਨਵਰੀ ਦੇ ਵਿੱਚ ਜਦੋਂ ਖਟੜਾ ਸਾਹਿਬ ਦੀ ਸਿੱਟ ਨੂੰ ਰੱਦ ਕੀਤਾ ਔਰ ਖਟੜਾ ਸਾਹਿਬ ਨੂੰ ਬੇਅਦਬੀ ਦੀ ਸਿੱਟ 'ਚੋਂ ਹਟਾਇਆ, ਉਦੋਂ ਇਹ ਲੋਕਾਂ ਨੇ ਕਿਉਂ ਨਹੀਂ ਸਵਾਲ ਖੜੇ ਕੀਤੇ? ਇਹਨਾਂ ਦੀ ਚੁੱਪੀ ਕੀ ਕਹਿੰਦੀ ਹੈ? ਕੀ ਬੇਅਦਬੀ ਛੋਟਾ ਮੁੱਦਾ? ਮੇਰਾ ਤਾਂ ਬਾਰ ਬਾਰ ਉਹੀ ਸਵਾਲ ਹੈ, ਇਹ ਹੁਣ ਆ ਕੇ ਕਿਉਂਕਿ ਕਿਹਨਾਂ ਨੂੰ ਸਵਾਲ ਕਰਦੇ ਪਏ ਹੋ? ਆਮ ਆਦਮੀ ਪਾਰਟੀ ਨੂੰ ਕਰਦੇ ਪਏ, ਕਾਂਗਰਸ ਨੂੰ ਕਰਦੇ ਪਏ, ਸਿੱਧੂ ਸਾਹਿਬ ਨੂੰ ਕਰਦੇ ਪਏ? ਮੈਂ ਸਾਰਿਆਂ ਨੂੰ ਹੀ ਸਵਾਲ ਕਰਦਾ ਜੀ, ਸਮੇਤ ਕਾਂਗਰਸ, ਸਮੇਤ ਆਮ ਆਦਮੀ ਪਾਰਟੀ, ਸਮੇਤ ਨਵਜੋਤ ਸਿੰਘ ਸਿੱਧੂ। ਮੇਰੀ ਇੱਕ ਗੱਲ ਸੁਣੋ ਕੇਪੀ ਜੀ, ਅੱਜ ਆ ਕੇ ਇਹ ਜਿਹੜੀ ਸਾਰੀ ਸਿਆਸਤ ਹੈ ਨਾ, ਚਾਹੇ ਆਮ ਆਦਮੀ ਹੈ ਚਾਹੇ ਕਾਂਗਰਸ ਹੈ, ਇਹਨਾਂ ਦਾ ਇੱਕੋ ਨਿਸ਼ਾਨਾ ਔਰ ਇਹੀ ਸਿੱਟ ਦਾ ਸੀਗਾ ਕਿ ਕਿਸੇ ਤਰੀਕੇ ਬਾਦਲਾਂ ਨੂੰ ਅੰਦਰ ਕਰਨਾ। ਮੈਂ ਜਿੱਦਾਂ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਦੀ ਜਾਂਚ ਹੈ ਬੇਅਦਬੀਆਂ ਦੀ ਜਾਂ ਗੋਲੀਕਾਂਡ ਦੀ, ਇਹਦੇ 'ਚ ਸੱਚਾ ਦੋਸ਼ੀ ਬਚਾਇਆ ਨਹੀਂ ਜਾਣਾ, ਝੂਠਾ ਫਸਾਇਆ ਨਹੀਂ ਜਾਣਾ, ਔਰ ਇਹ ਹਾਲ ਵੀ ਅੱਜ ਤਾਂ ਹੋਇਆ ਸਾਰਿਆਂ ਦਾ। ਸੋ ਮੈਂ ਇਹਨਾਂ ਨੂੰ ਕਹੂੰਗਾ ਕਿ ਅਸਲ ਦੋਸ਼ੀ ਫੜੇ ਜਾਣ, ਜਾਂਚ ਨੂੰ ਭਟਕਾਇਆ ਨਾ ਜਾਵੇ, ਇਹਦੀ ਜਿਹੜੀ ਸਿਆਸਤ ਹੈ ਜਿੱਦਾਂ ਹਾਈਕੋਰਟ ਨੇ ਕਿਹਾ ਕਿ ਸਿਆਸੀ ਘੋੜੇ ਨਾ ਭਜਾਓ, ਅਸਲ ਦੋਸ਼ੀਆਂ ਨੂੰ ਫੜ ਕੇ ਅੰਦਰ ਦਿਓ, ਨਹੀਂ ਜਨਤਾ ਨੇ ਮਾਫ਼ ਨਹੀਂ ਕਰਨਾ। ਨਹੀਂ, ਹੁਣ ਤੁਸੀਂ ਮੈਨੂੰ ਦੱਸੋ, ਤੁਸੀਂ ਉਹਦੇ ਵਿੱਚ ਧਿਰ ਹੈਗੇ ਹੋ ਜਿਹੜਾ ਸਾਰਾ ਮਾਮਲਾ ਹੈਗਾ, ਧਿਰ ਹੈਗੇ ਹੋ ਉਹ 'ਚ? ਨਹੀਂ, ਅਸੀਂ ਕਿਸੇ, ਅਸੀਂ ਪੰਜਾਬ ਦੀ ਧਿਰ ਹੈ ਜੀ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਧਿਰ ਹੈ, ਔਰ ਸਾਡੇ ਕੋਲੇ ਤਾਂ ਸਿਰਫ ਬੇਅਦਬੀਆਂ ਦੀ ਜਾਂਚ 2 ਮਹੀਨੇ ਰਹੀ ਹੈ ਔਰ ਗੋਲੀਕਾਂਡ ਦੀ 9 ਮਹੀਨੇ ਰਹੀ ਹੈ, ਠੀਕ ਹੈ, ਉਸ ਤੋਂ ਬਾਅਦ 4.5 ਸਾਲ ਇਹਨਾਂ ਕੋਲ ਹੀ ਰਹੀ ਹੈ, ਠੀਕ ਹੈ। ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਬਰੀ ਹੋ ਗਏ ਹਾਈਕੋਰਟ ਨੇ ਜਾਮਿਨ ਦਿੱਤੀ? ਨਹੀਂ, ਦੇਖੋ ਕੇਪੀ ਜੀ, ਪਹਿਲੀ ਕੀ ਹੋਇਆ, ਕੀ ਫਿਰ ਤੁਹਾਡੇ ਨਾਲ ਕੀ ਵਾਪਰਿਆ, ਮੈਨੂੰ ਉਹ ਤਾਂ ਦੱਸ ਦੋ ਨਾ। ਮੈਂ ਦੱਸਦਾ ਕੇਪੀ ਜੀ, ਇਸ ਮਾਮਲੇ ਤੇ ਸਿਆਸਤ ਕੀਤੀ ਗਈ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੀ, ਉਦਣ ਆਹੀ ਨਵਜੋਤ ਸਿੱਧੂ ਆ, ਫੂਲਕਾ ਸਾਹਿਬ ਵੀ ਅੰਦਰ ਸੀਗੇ ਜੀ, ਬਾਦਲਾਂ ਨੂੰ ਅੰਦਰ ਕਰ ਦਿਓ ਜੀ, ਬੇਅਦਬੀ ਹੋ ਗਈ ਜੀ, ਗੋਲੀਕਾਂਡ ਦੇ ਸਵਾਲ ਖੜੇ ਕੀਤੇ, ਨਾ ਤਾਂ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ ਕਹਿੰਦੀ ਹੈ, ਔਰ ਜਿਹੜਾ ਹਾਈਕੋਰਟ ਦੀ ਜਜਮੈਂਟ ਦਿਨੇਸ਼ ਚੱਡਾ ਸਾਹਿਬ ਮੈਂਸ਼ਨ ਕਰਦੇ ਨੇ, ਮੈਂ ਦੱਸਦੇ ਆ, ਕਹਿੰਦੇ ਕਲੀਨ ਚਿੱਟ ਦੀ ਗੱਲ ਨਹੀਂ ਕਰਦੇ, ਅਸੀਂ ਕਹਿੰਦੇ ਹਾਂ ਦੋਸ਼ੀ ਫੜੋ, ਪਰ ਉਹਦੇ 'ਚ ਸਾਫ਼ ਲਿਖਿਆ ਹੈ ਕਿ ਕੁੰਵਰ ਵਿਜੇ ਪ੍ਰਤਾਪ ਇਹ ਸਾਰੀ ਸੁਣਵਾਈ ਦੇ ਵਿੱਚ ਔਰ ਜਿੰਨਾ ਉਹਨੇ ਸਾਰਾ ਐਵੀਡੈਂਸ ਪਲੇਸ ਔਨ ਰਿਕਾਰਡ ਕੀਤਾ ਹੈ, ਬਾਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਉਹਦੇ ਕੋਲ ਕੁਛ ਨਹੀਂ ਸਿਵਾਏ ਜਿਹੜੀਆਂ ਉਹ ਟੀਵੀ ਇੰਟਰਵਿਊਆਂ ਦਿੰਦਾ ਸੀਗਾ, ਉਹਦੇ ਕੋਲੇ ਸਬੂਤ ਕੋਈ ਨਹੀਂ ਹੈਗਾ, ਸਿਰਫ ਇੱਕ ਟੀਵੀ ਇੰਟਰਵਿਊ ਦਿੰਦਾ ਸੀ, ਔਰ ਅੱਗੇ ਇਹ ਵੀ ਲਿਖਿਆ ਉਹਦੇ 'ਚ ਕਿ ਕਿਸੇ ਖਾਸ ਧਿਰ ਨੂੰ ਫਾਇਦਾ ਪਹੁੰਚਾਉਣ ਲਈ ਦਿੰਦਾ ਸੀ, ਇਹ ਹਾਈਕੋਰਟ ਦੀ ਵਰਡਿੰਗ ਹੈ। ਹਾਂ ਬੋਲੋ ਮਿਸਟਰ ਚੱਡਾ, ਲਾਸਟ ਪੁਆਇੰਟ।
ਦੇਖੋ ਜੀ ਕੁੰਵਰ ਵਿਜੇ ਪ੍ਰਤਾਪ ਉਹਨਾਂ ਦੇ ਬਾਰੇ ਹਾਈ ਕੋਰਟ ਦੀ ਜਜਮੈਂਟ ਦੇ ਵੀ ਕੁਛ ਵੀ ਲਿਖਿਆ ਹੋਵੇ ਪਰ ਇਹ ਜਸ਼ਨ ਮਨਾਈ ਜਾਂਦੇ ਆ ਕਿ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਕੋਈ ਸਬੂਤ ਨਹੀਂ ਹੈ ਜਦੋਂ ਉਹਨਾਂ ਦੇ ਖਿਲਾਫ ਹਲੇ ਕੋਰਟ 'ਚ ਚਲਾਣ ਹੀ ਨਹੀਂ ਪੇਸ਼ ਹੋਇਆ ਤਾਂ ਸਬੂਤਾਂ ਦੀ ਗੱਲ ਕਿੱਥੋਂ ਆ ਗਈ ਫਿਰ ਉਹ ਟੀਵੀ ਇੰਟਰਵਿਊ ਕਿਉਂ ਦਿੰਦੇ ਸੀ ਜੀ ਜੇਕਰ ਉਹਨਾਂ ਦੇ ਖਿਲਾਫ ਪੂਰਾ ਐਵੀਡੈਂਸ ਆ ਜਾਂਦਾ ਤਾਂ ਉਹਨਾਂ ਦੇ ਖਿਲਾਫ ਚਲਾਣ ਪੇਸ਼ ਹੋ ਜਾਣਾ ਸੀਗਾ ਨਹੀਂ ਚੱਡਾ ਸਾਹਿਬ ਟੀਵੀ ਇੰਟਰਵਿਊ ਕਿਉਂ ਦਿੰਦਾ ਸੀ ਆਈਓ ਟੀਵੀ ਇੰਟਰਵਿਊ ਕਿਉਂ ਦਿੰਦਾ ਸੀ ਚੱਡਾ ਸਾਹਿਬ ਇਹਦੇ ਕਿਹਾ ਗਿਆ ਕਿ ਬਾਦਲ ਸਰਕਾਰ ਦੇ ਇਸ਼ਾਰੇ ਤੇ ਜਿਹੜਾ ਗੋਲੀ ਚਲਾਈ ਗਈ ਹੈ ਇਹਨਾਂ ਦੇ ਜਿਹੜੇ ਪੁਲਿਸ ਅਫਸਰਾਂ ਨੇ ਹਾਈ ਕੋਰਟ ਦੇ ਵਿੱਚ ਪ੍ਰੇਅਰ ਕੀਤੀ ਸੀਗੀ ਕਿ ਉਸ ਐਫ ਆਈ ਆਰ ਨੂੰ ਰੱਦ ਕੀਤਾ ਜਾਵੇ ਪਰ ਹਾਈ ਕੋਰਟ ਨੇ ਹੁਣ ਤੱਕ ਵੀ ਉਹ ਐਫ ਆਈ ਆਰ ਰੱਦ ਨਹੀਂ ਕੀਤੀ ਉਹ ਐਫ ਆਈ ਆਰ ਸਟੈਂਡ ਕਰ ਰਹੀ ਹੈ ਚੱਡਾ ਸਾਹਿਬ ਅਗਲੀ ਗੱਲ ਮੈਨੂੰ ਇਹ ਦੱਸੋ ਵੀ ਆਈਓ ਟੀਵੀ ਇੰਟਰਵਿਊ ਦੇ ਸਕਦੇ ਹੁੰਦੇ ਨੇ 9 ਮਹੀਨੇ ਦੇ ਵਿੱਚ ਬੱਚਿਆਂ ਨੂੰ ਕਿਉਂ ਨਹੀਂ ਪੜਿਆ ਦੂਜੇ ਸਵਾਲ ਦਾ ਜਵਾਬ ਦੇਣ ਕਿ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਵੀ ਪੁਲਿਸ ਅਫਸਰਾਂ ਨੇ ਅਪੀਲ ਲਈ ਹੈ ਕਿ ਉੱਥੇ ਆਵਾਜਾਈ ਨੂੰ ਆਵਾਜਾਈ ਬਹੁਤ ਜ਼ਿਆਦਾ ਰੁਕ ਰਹੀ ਸੀਗੀ ਇਸ ਕਰਕੇ ਪੁਲਿਸ ਨੂੰ ਭੀੜ ਨੂੰ ਉਠਾਉਣ ਲਈ ਐਕਸ਼ਨ ਕਰਨਾ ਪਿਆ ਕਿਆ ਇਹ ਕੀ ਇਹ ਗੱਲ ਪੰਜਾਬ ਦੇ ਲੋਕਾਂ ਨੂੰ ਜੱਚਦੀ ਹੈ ਕਿ ਕੋਟਕਪੂਰੇ ਦੇ ਵਿੱਚ ਆਵਾਜਾਈ ਕਰਕੇ ਜਿਹੜੀ ਧਰਨਾਕਾਰੀਆਂ ਦੇ ਉੱਪਰ ਗੋਲੀ ਚਲਾ ਦਿੱਤੀ ਜਾਵੇ ਇਸ ਪਲੀਰ ਨੂੰ ਲੈ ਕੇ ਤਾਂ ਫਿਰ ਜਿਹੜੇ ਸਾਡੇ ਕਿਸਾਨ ਵੀ ਸੰਘਰਸ਼ ਕਰ ਰਹੇ ਨੇ ਉਹਨਾਂ ਦੇ ਉੱਪਰ ਵੀ ਇਹ ਫੋਰਸ ਯੂਜ਼ ਕਰਨ ਦੀ ਗੱਲ ਆ ਜੀ ਨਾ ਕੇਪੀ ਜੀ ਆਮ ਆਦਮੀ ਪਾਰਟੀ ਨੂੰ ਝੂਠ ਬੋਲਣ ਦੀ ਇੰਨੀ ਆਦਤ ਪੈ ਗਈ ਇਹ ਟਿੱਪਣੀਆਂ ਪਤਾ ਕਿੱਥੋਂ ਆਈਆਂ ਨੇ ਜਜਮੈਂਟ ਨੂੰ ਧਿਆਨ ਨਾਲ ਪੜਨ ਜਿਹੜੀ ਕੁੰਵਰ ਵਿਜੇ ਪ੍ਰਤਾਪ ਨੇ ਵੀਡੀਓ ਰਿਕਾਰਡਿੰਗਸ ਕੈਮਰਾ ਰਿਕਾਰਡਿੰਗਸ ਪਲੇਸ ਔਨ ਰਿਕਾਰਡ ਕੀਤੀਆਂ ਜੱਜ ਸਾਹਿਬ ਨੇ ਸਪੈਸ਼ਲ ਲਿਖਿਆ ਕਿ ਹਾਲਾਂਕਿ ਵੀਡੀਓ ਰਿਕਾਰਡਿੰਗ ਕੋਈ ਐਡੀ ਰਿਲਾਇਬਲ ਐਵੀਡੈਂਸ ਨਹੀਂ ਹੈਗੀ ਪਰ ਕਿਉਂਕਿ ਆਈਓ ਨੇ ਆਪ ਕੋਰਟ 'ਚ ਪੇਸ਼ ਕੀਤੀਆਂ ਨੇ ਉਹਦੇ ਤੋਂ ਅੱਗੇ ਇਨਫਰੈਂਸਿਸ ਡਰਾ ਹੋਏ ਨੇ ਸੋ ਮੈਂ ਮੇਰੇ ਵੀਰ ਚੱਡਾ ਸਾਹਿਬ ਨੂੰ ਕਹੂੰ ਝੂਠ ਬੋਲਣ ਤੋਂ ਪਹਿਲਾਂ ਜਜਮੈਂਟ ਨੂੰ ਦੁਬਾਰਾ ਜਾ ਕੇ ਘਰੇ ਪੜ੍ਹ ਲੈਣ ਬਲੇਵਾਲ ਜੀ ਬਲੇਵਾਲ ਜੀ ਇਹ ਬਿਲਕੁਲ ਪੜੀਏ ਤੁਸੀਂ ਜਜਮੈਂਟ ਨੂੰ ਆਪਣੇ ਤਰੀਕੇ ਨਾਲ ਯੂਜ਼ ਕਰ ਤੁਸੀਂ ਆਪਣੇ ਤਰੀਕੇ ਨਾਲ ਕਰ ਰਹੇ ਚੱਡਾ ਸਾਹਿਬ ਇਹਨੂੰ ਪੜ੍ਹ ਲਓ ਚੱਡਾ ਸਾਹਿਬ ਇਹਨੂੰ ਪੜ੍ਹ ਲਓ ਵਕੀਲ ਹੋ ਘੱਟੋ ਘੱਟ ਤੁਸੀਂ ਇੱਕ ਮਿੰਟ ਪਲੀਜ਼ ਕਲੀਅਰ ਸਾਹਿਬ ਪਲੀਜ਼ ਤੁਸੀਂ ਵਕੀਲ ਹੋ ਕਲੀਅਰ ਸਾਹਿਬ ਚੱਡਾ ਸਾਹਿਬ ਇੱਕ ਮਿੰਟ ਪਲੀਜ਼ ਸਰ ਦੱਸੋ ਕਿਹੜੇ ਪੇਜ ਤੇ ਤੁਹਾਨੂੰ ਕਲੀਨ ਚਿੱਟ ਦੇਤੀ ਹੈ ਕਿਹੜੇ ਪੇਜ ਖੋਲ ਕੇ ਪੜ੍ਹ ਲਓ ਠੀਕ ਠੀਕ ਚੱਡਾ ਸਾਹਿਬ ਅੱਖਾਂ ਖੋਲ ਕੇ ਪੜ੍ਹ ਲਓ ਕਲੀਅਰ ਸਾਹਿਬ ਚੱਡਾ ਸਾਹਿਬ ਇੱਕ ਮਿੰਟ ਪਲੀਜ਼ ਇਹਨੂੰ ਪੜ੍ਹ ਲਓ ਇੱਕ ਮਿੰਟ ਕਲੀਅਰ ਸਾਹਿਬ ਪਲੀਜ਼ ਚੱਡਾ ਸਾਹਿਬ ਪਲੀਜ਼ ਪਲੀਜ਼ ਤੁਸੀਂ ਦੋਨੋਂ ਵਕੀਲ ਹੋ ਤੁਸੀਂ ਬੜੇ ਸਿਆਣੇ ਹੋ ਜਜਮੈਂਟ ਤੁਸੀਂ ਪੜ੍ਹੀ ਹੋਊਗੀ ਜਜਮੈਂਟ ਨੂੰ ਕਿਵੇਂ ਇੰਟਰਪ੍ਰੀਟ ਕਰਨਾ ਤੁਹਾਨੂੰ ਵੀ ਜ਼ਿਆਦਾ ਪਤਾ ਹੈਗਾ ਬਲੀਵਾਲ ਜੀ ਸਰ ਕੈਪਟਨ ਸਾਹਿਬ ਕਸੂਤੇ ਫਸ ਗਿਆ ਅਤੇ ਉਸ ਕਸੂਤੀ ਸਥਿਤੀ ਵਿੱਚੋਂ ਨਿਕਲਣ ਲਈ ਉਹਨਾਂ ਨੇ ਇੱਕ ਹੋਰ ਅਟੈਕ ਕਰਤਾ ਕਿ ਸਿੱਧੂ ਨੂੰ ਟਾਰਗੇਟ ਕਰ ਲਓ ਬਾਕੀ ਮੁੱਦੇ ਲੋਕ ਆਪਣੇ ਆਪ ਭੁੱਲਣੇ ਸ਼ੁਰੂ ਹੋ ਜਾਣਗੇ ਨਾ ਨਵਜੋਤ ਸਿੰਘ ਸਿੱਧੂ ਕਿਸੇ ਨੂੰ ਯਾਦ ਹੋਣਾ ਨਾ ਪ੍ਰਤਾਪ ਸਿੰਘ ਬਾਜਵਾ ਕਿਸੇ ਨੂੰ ਯਾਦ ਰਹਿਣਾ ਨਾ ਸ਼ਮਸ਼ੇਰ ਸਿੰਘ ਦੁੱਲੋ ਕਿਸੇ ਨੂੰ ਯਾਦ ਹੋਣਾ ਨਾ ਹਰਵਨੀਤ ਬਿੱਟੂ ਯਾਦ ਹੋਣਾ ਕੈਪਟਨ ਵਸੋਂ ਸਿੱਧੂ ਹੋ ਜਾਵੇ ਬਸ ਬਾਕੀ ਸਭ ਮੁੱਦੇ ਭੁੱਲ ਜਾਓ ਬਲੇਵਾਲ ਜੀ ਦੇਖੋ ਗੱਲ ਇਹ ਆ ਕੈਪਟਨ ਅਮਰਿੰਦਰ ਸਿੰਘ ਦਾ ਤਾਂ ਮੈਨੂੰ ਪਤਾ ਨਹੀਂ ਪਰ ਕੇਪੀ ਦੀ ਥੋੜੀ ਗੁਗਲੀ ਅੱਗੇ ਕਲੀਅਰ ਸਾਹਿਬ ਬੋਰਡ ਉੱਤੇ ਜ਼ਰੂਰ ਦਿਖੇ ਆ ਉਹ ਇਹ ਹੋਇਆ ਕਿ ਤੁਸੀਂ ਕਿਹਾ ਕਿ ਤੁਸੀਂ ਬਰੀ ਹੋ ਜਾਓਗੇ ਤੇ ਉਹਨਾਂ ਨੇ ਕਿਹਾ ਅਸੀਂ ਬਰੀ ਦੀ ਹੋਵਾਂਗੇ ਅਸੀਂ ਇਹਦਾ ਮਤਲਬ ਇਹ ਤਾਂ ਅੱਜ ਕਲੀਅਰ ਹੋ ਗਿਆ ਕਿ ਅਕਾਲੀ ਦਲ ਆਪਦੇ ਆਪ ਨੂੰ ਦੋਸ਼ੀ ਮੰਨਦਾ ਗੱਲ ਬਰੀ ਦੀ ਨਹੀਂ ਹੈਗੀ ਮੈਂ ਕਿਹਾ ਗੱਲ ਬਰੀ ਦੀ ਨਹੀਂ ਉਰੇ ਮੇਰੀ ਰਿਕਾਰਡਿੰਗ ਦੁਬਾਰਾ ਸੁਣ ਲਓ ਬਲੀ ਵਾਲਾ ਸਾਹਿਬ ਮੈਂ ਕਿਹਾ ਗੱਲ ਬਰੀ ਦੀ ਨਹੀਂ ਇੱਕ ਮੇਰੀ ਬੇਨਤੀ ਹੈ ਇੱਕ ਦੋਸ਼ੀ ਆਪਦੇ ਆਪ ਨੂੰ ਦੋਸ਼ੀ ਮੰਨਣਾ ਅੱਜ ਤੱਕ ਦੋਸ਼ੀ ਨੂੰ ਨਹੀਂ ਮੰਨਿਆ ਗਿਆ ਇਹਨਾਂ ਵੱਲੋਂ ਇਹ ਆਪਦੇ ਆਪ ਨੂੰ ਵੈਸੇ ਹੀ ਕਹੀ ਗਏ ਸਾਡਾ ਕਸੂਰ ਹੀ ਕੋਈ ਨਹੀਂ ਸੀ ਇਹ ਸੀ ਸਾਨੂੰ ਲੋਕਾਂ ਨੇ ਕਰਤਾ ਬਟ ਫਿਰ ਵੀ ਇੱਕ ਗੱਲ ਮੰਨੀ ਵਧੀਆ ਗੱਲ ਹੈ ਮੈਂ ਉਸ ਚੀਜ਼ ਤੇ ਨਹੀਂ ਜਾਂਦਾ ਜਿੱਥੋਂ ਤੱਕ ਦੀ ਗੱਲ ਕੈਪਟਨ ਅਮਰਿੰਦਰ ਸਿੱਧੂ ਜਾਂ ਬਾਕੀ ਚੀਜ਼ਾਂ ਦੇ ਇਸ਼ੂਜ਼ ਨੇ ਇਹ ਟੈਂਪਰੇਰੀ ਵੇਵਸ ਨੇ ਟੈਂਪਰੇਰੀ ਆਏ ਅੱਜ ਫੈਸਲਾ ਇੱਕ ਫੈਸਲਾ ਆਇਆ ਵਾ ਜਿਹਦੇ ਨਾਲ ਸਾਰਾ ਪੰਜਾਬ ਹਿੱਲਿਆ ਵਾ ਤੇ ਉਹ ਪੰਜਾਬ ਦੀ ਸਰਕਾਰ ਵੀ ਹਿੱਲੀ ਆ ਉਸ ਗੱਲ ਨਾਲ ਤੇ ਇਸੇ ਕਰਕੇ ਸਾਡੇ ਘਰ ਦੇ ਵਿੱਚ ਇਸ ਚੀਜ਼ ਦਾ ਰੌਲਾ ਪਿਆ ਹੋਇਆ ਤੁਹਾਡੇ ਘਰ ਚ ਰੌਲਾ ਪਿਆ ਸਰ ਤੁਸੀਂ ਹੁਣ ਚੈੱਕ ਕਰਦੇ ਪਏ ਕਿ ਸਿੱਧੂ ਖੇਮੇ ਨਾਲ ਕਿੰਨੇ ਵਿਧਾਇਕ ਜਾ ਸਕਦੇ ਆ ਹਾਈ ਕਮਾਨ ਨਾਲ ਕਿੰਨੇ ਵਿਧਾਇਕ ਟੱਚ ਚ ਹੈ ਕੈਪਟਨ ਅਮਰਿੰਦਰ ਸਿੰਘ ਨਾਲ ਕਿੰਨੇ ਵਿਧਾਇਕ ਟੱਚ ਚ ਹੈ ਸਰ ਇਹ ਚੈੱਕ ਕਰਨ ਲਈ ਤੁਸੀਂ ਬੁਲਾ ਰਹੇ ਹੋ ਉਹਨਾਂ ਨੂੰ ਕੀ ਚੱਕਰ ਕੀ ਹੈ ਸਰ ਕਿਉਂ ਬੁਲਾ ਰਹੇ ਹੋ ਦੇਖੋ ਜਿਹੜੀ ਅੱਜ ਲੰਚ ਤੇ ਬੁਲਾਏ ਗਏ ਨੇ ਵਿਧਾਇਕ ਤੇ ਕੱਲ ਜੋ ਕੈਬਨਿਟ ਦੀ ਮੀਟਿੰਗ ਹੋਈ ਆ ਕੈਪਟਨ ਅਮਰਿੰਦਰ ਸਿੰਘ ਫੀਡਬੈਕ ਲੈ ਰਹੇ ਆ ਅਲੱਗ ਅਲੱਗ ਚੀਜ਼ਾਂ ਦੇ ਉੱਪਰ ਈਵਨ ਇਸ ਇਸ਼ੂ ਦੇ ਉੱਪਰ ਵੀ ਲੈ ਰਹੇ ਨੇ ਕਿ ਜਿਹੜੀ ਇਹ ਡਿਲੇ ਹੋ ਰਿਹਾ ਕਿਵੇਂ ਕੀਤਾ ਜਾਵੇ ਕੀ ਲੋਕਾਂ ਦੇ ਵਿੱਚ ਪ੍ਰਭਾਵ ਜਾ ਰਿਹਾ ਵਾ ਇਮੇਜਿਸ ਦਾ 100 ਚੀਜ਼ਾਂ ਨੇ ਜਿਹੜੀਆਂ ਡਿਸਕਸ ਹੁੰਦੀਆਂ ਨੇ ਸਾਡੇ ਆਪਣੇ ਮਾਨਯੋਗ ਵਿਧਾਇਕਾਂ ਦੇ ਨਾਲ ਉਹ ਡਿਸਕਸ ਆਊਟ ਹੋਈਆਂ ਤੇ ਮੈਂ ਤਾਂ ਸ਼ੇਰੇਆਮ ਕਹਿ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਚੀਜ਼ ਦਾ ਰਿਜ਼ਲਟ ਵੀ ਦੇਖੂਗਾ ਤੁਸੀਂ ਵੀ ਇੱਥੇ ਹੋ ਆਪਾਂ ਸਾਰੇ ਪੈਨਲਿਸਟ ਹਾਂ ਜੇ ਦਾ ਰਿਜ਼ਲਟ ਨਾ ਦੇਖਿਆ ਤਾਂ ਤੁਹਾਡੇ ਅੱਗੇ ਹੋਊਗਾ ਠੀਕ ਹੈ ਮਾਲੀ ਸਾਹਿਬ ਬਲੇਵਾਲ ਜੀ ਕਹਿ ਰਹੇ ਰਿਜ਼ਲਟ ਦੇਖੂਗਾ ਸਰ ਮੈਂ ਇਹ ਪੁੱਛ ਰਿਹਾ ਸੀਗਾ ਸਰ ਇਹ ਚੈੱਕ ਕੀਤਾ ਜਾ ਰਿਹਾ ਕੌਣ ਕਿਹਦੇ ਨਾਲ ਖੜਾ ਹੈ ਬਿਲਕੁਲ ਇਹੀ ਚੈੱਕ ਕੀਤਾ ਜਾ ਰਿਹਾ ਪਰ ਇਹਨਾਂ ਨੂੰ ਇਹ ਨਹੀਂ ਪਤਾ ਇਹ ਹਿਸਾਬ ਕਿਤਾਬ ਆ ਜਿਹੜਾ ਇਹ ਤਾਂ ਅਚਾਨਕ ਬਦਲ ਜਾਂਦਾ ਜਦੋਂ ਹਾਈ ਕਮਾਂਡ ਦਾ ਇਸ਼ਾਰਾ ਹੋਵੇ ਨਾ ਜੀ ਉਦੋਂ ਇਹ ਹਿਸਾਬ ਕਿਤਾਬ ਗਿਣਤੀਆਂ ਮਿਣਤੀਆਂ ਰਹਿੰਦੀਆਂ ਨੀ ਉਹਨਾਂ ਨੇ ਸਰਕਾਰ ਬਣਾਉਣੀ ਆ ਉਹਨਾਂ ਨੇ ਕੋਸ਼ਿਸ਼ ਕੀਤੀ ਆ ਪਹਿਲਾਂ ਵੀ ਇਹਨਾਂ ਦੋਹਾਂ ਨੂੰ
ਇਹ ਵਿਚਾਰਾਂ ਦੀ ਲੜਾਈ ਆ ਕੀ ਕਾਂਗਰਸ ਨਵਜੋਤ ਸਿੰਘ ਸਿੱਧੂ ਦੇ ਵਿਚਾਰਾਂ ਤੇ ਖੜ ਕੇ ਲੜਾਈ ਲੜੂ ਜਾਂ ਕੈਪਟਨ ਦੀ ਕਾਰਗੁਜ਼ਾਰੀ ਤੇ ਖੜ ਕੇ ਲੜਾਈ ਲੜੂ ਇਹ ਮੁੱਦਾ ਤੈਅ ਹੋ ਜਾਣਾ ਜੀ ਆਉਣ ਵਾਲੇ ਸਮੇਂ ਠੀਕ ਠੀਕ ਹੈ ਬਹੁਤ ਧੰਨਵਾਦ ਮਾਲੀ ਸਾਹਿਬ ਤੁਹਾਡਾ ਬਲੇਵਾਲ ਜੀ ਤੁਹਾਡਾ ਬਹੁਤ ਧੰਨਵਾਦ ਕਲੇਰ ਸਾਹਿਬ ਤੁਹਾਡਾ ਬਹੁਤ ਧੰਨਵਾਦ ਦਿਨੇਸ਼ ਚੱਡਾ ਤੁਹਾਡਾ ਬਹੁਤ ਧੰਨਵਾਦ ਬੇਅਦਬੀ ਦੇ ਮੁੱਦੇ ਤੇ ਪੰਜਾਬ ਦੀ ਸਿਆਸਤ ਤਪੀ ਹੋਈ ਹੈ ਤੇ ਕੈਪਟਨ ਅੱਗੇ ਕਿਹੜਾ ਚੈਲੰਜ ਹੈ ਇਸ ਚੈਲੰਜ ਦੇ ਵਿਚਾਲੇ ਸਵਾਲ ਇਹੀ ਹੈ ਕਿ ਕਿੰਦੀ ਵਿਚਾਰਧਾਰਾ ਤੇ ਕਾਂਗਰਸ ਅੱਗੇ ਵਧੇਗੀ ਬੇਅਦਬੀ ਦੇ ਮੁੱਦੇ ਤੇ ਪੰਜਾਬ ਜਿਸ ਤਰੀਕੇ ਨਾਲ ਸੋਚਦਾ ਪਿਆ ਨਾਨਕ ਨਾਮ ਲੇਵਾ ਸੰਗਤ ਜਿਸ ਤਰੀਕੇ ਨਾਲ ਸੋਚਦੀ ਪਈ ਹੈ ਜਾਂ ਸਿਆਸਤ ਆਪਦੀ ਲਾਈਨ ਡਰਾ ਕਰੀ ਬੈਠੀ ਹੈ ਕਿ ਕੈਪਟਨ ਵਸੋਂ ਸਿੱਧੂ ਹੋ ਜੂਗਾ ਸਭ ਕੋਈ ਬੇਅਦਬੀ ਦਾ ਮੁੱਦਾ ਭੁੱਲ ਜਾਵਾਂਗੇ ਜਾਂ ਸਿੱਧੂ ਜੋ ਕਹਿੰਦੇ ਬੇਅਦਬੀ ਦਾ ਮੁੱਦਾ ਫੋਕਸ ਹੋਣਾ ਚਾਹੀਦਾ ਵਿਧਾਨ ਸਭਾ ਦੀ ਚੋਣ ਕਿੱਥੋਂ ਲੜਨੀ ਹੈ ਤਰਜੀਹ ਉਹ ਨਹੀਂ ਹੈਗੀ ਤਰਜੀਹ ਕੀ ਹੈਗੀ ਹੈ ਤਰਜੀਹ ਪੰਜਾਬ ਕਿਸ ਦੀ ਤਰਜੀਹ ਹੈਗੀ ਹੈ ਪੰਜਾਬ ਦਾ ਮਾਹੌਲ ਹੈ ਜਿਹੜਾ ਉਹ ਤਣਾਅ ਤੋਂ ਮੁਕਤ ਰਹੇ ਇਹ ਕਿਸ ਦੀ ਤਰਜੀਹ ਹੈਗੀ ਹੈ ਪੰਜਾਬ ਵਿੱਚ ਸ਼ਾਂਤੀ ਸਦਭਾਵਨਾ ਸਦਾ ਰਹੇ ਪੰਜਾਬ ਨੂੰ ਇਨਸਾਫ ਮਿਲਦਾ ਰਹੇ ਇਸ ਤਰਜੀਹ ਕਿਸ ਦੀ ਹੈਗੀ ਸਵਾਲ ਇਹੀ ਹੈ ਅਤੇ ਇਹੀ ਚੈਲੰਜ ਹੈ ਸਭ ਤੋਂ ਅੱਗੇ ਬਹੁਤ ਧੰਨਵਾਦ